Hello, hello, welcome to the stream. So, the reading passage that we will be solving today is the dingo debate. It was asked by one of the students to solve. So, we will see how we will solve. Just wait for a couple of seconds, then we will start. So, I'm going to solve the passage. ਸੋ ਅੱਜ ਦਾ ਪੈਸੇਜ ਹੈਗਾ ਗਾ the dingo debate and let's see the question types in this passage. So first question type is which section contains the following information.
So I have already uploaded the full video on the methods to solve this question type, and in this live I will show you how we can solve. And the next question type is a list of people matching with the statement, and last are three fill-ups we will solve in which we can use more than two words, no more than two words. So in which language I should. So first question type ਹੈਗੀ ਆ which sections contain the following information, and ਇਸ ਵਿੱਚ ਆਪਾਂ ਜਿਹੜਾ ਪਹਿਲਾ step ਹੁੰਦਾ ਗਾ ਉਹ question read ਕਰਨਾ ਨਹੀਂ ਹੁੰਦਾ. In the first step we have to read the paragraph and then look for the answers in each of the question. Let's check out the paragraph and read that first. So there are three question types. Number one is which paragraph contains information. Number two is writer's opinion, and number three is Phillips. So we will simultaneously check for all three question types because sometimes the answers are in the same paragraph. So keep that in mind while solving the question types in exam as well. So a paragraph, let's start reading. A plane flies a slow pattern over Cartron's Hill Station, a 3600 square kilometer ranch in the Kimberley region in northwest Australia. वहाँ ਤੇ ਵੀ ਇੱਕ ਪਲੇਨ ਆ ਜੋ ਉੱਡਦਾ ਗਾ ਸਲੋ ਪੈਟਰਨ ਦੇ ਵਿੱਚ ਓਵਰ ਹਿਲ ਸਟੇਸ਼ਨ ਦਾ ਨਾਮ ਦੱਸਿਆ ਹੋਇਆ, ਐਂਡ ਉਹ 3600 ਏਕੜ ਦਾ ਇੱਕ ਰੈਂਚ ਆ, ਐਂਡ ਉਸ ਤੋਂ ਬਾਅਦ ਆਸਟ੍ਰੇਲੀਆ ਦੇ ਕਿਸੇ ਰੀਜਨ ਦੇ ਬਾਰੇ ਗੱਲ ਕੀਤੀ ਹੋਈ ਆ. ਐਜ਼ ਦਾ ਪਲੇਨ ਸਰਕਲਸ, ਜਦੋਂ ਪਲੇਨ ਸਰਕਲ ਦੇ ਵਿੱਚ ਘੁੰਮਦਾ ਗਾ, ਦੋਜ਼ ਅਬੋਰਡ drops 1000 small pieces of meat one by one into the scrambled below, each piece laced with poison. This practice is known as baiting. ਸੋ ਆਂਦੇ ਵੀ ਜਦੋਂ ਪਲੇਨ ਗੋਲ ਗੋਲ ਘੁੰਮਦਾ ਨਾ ਉਸ ਇਲਾਕੇ ਦੇ ਉੱਤੇ, ਜਿਹੜੇ ਵਿੱਚ ਲੋਕ ਹੁੰਦੇ ਆ ਪਲੇਨ ਦੇ ਵਿੱਚ, ਉਹ 1000 ਸਮੌਲ ਪੀਸਿਸ ਆਫ ਮੀਟ ਨੂੰ ਸੁੱਟਦੇ ਆ ਜਿਹਦੇ ਵਿੱਚ ਪੋਇਜ਼ਨ ਲਗਾਇਆ ਹੁੰਦਾ ਜਿਹਦੇ ਉੱਪਰ. ਸੋ ਉਹ ਇੱਕ ਤਰੀਕੇ ਨਾਲ ਚਾਰਾ ਪਾਉਂਦੇ ਹੈਗੇ ਮੀਟ ਸੁੱਟ ਕੇ ਉੱਪਰੋਂ. ਸੋ ਅੱਗੇ ਪੜ੍ਹਦੇ ਹਾਂ. ਬਿਸਾਈਡ 50,000 ਹੈਡ ਆਫ ਕੈਟਲਸ, ਕਾਟਲਨ ਹਿੱਲ ਇਜ਼ ਹੋਮ ਟੂ ਡਿੰਗੋ. ਸੋ ਉਹ ਕਹਿੰਦੇ ਵੀ 50,000 ਕੈਟਲਸ ਨੂੰ ਛੱਡ ਕੇ ਕਾਟਲਨ ਹਿੱਲ ਦੇ ਉੱਤੇ ਇੱਕ ਡਿੰਗੋ ਨਾਮ ਦੇ ਪ੍ਰਜਾਤੀ ਵੀ ਰਹਿੰਦੀ ਆ. ਆਸਟ੍ਰੇਲੀਆਸ ਲਾਰਜੈਸਟ ਪ੍ਰੀਡੇਟਰ, ਉਹ ਆਂਦੇ ਵੀ ਸਾਰਿਆਂ ਨੂੰ ਵੱਡੇ ਪ੍ਰੀਡੇਟਰ ਨੇ ਉਹ, ਐਂਡ ਦਾ ਬੇਨ ਆਫ ਕੈਟਲ ਫਾਰਮਰਸ ਲਾਈਫ, ਉਹਨਾਂ ਦਾ ਸਾਰਿਆਂ ਨੂੰ ਵੱਡਾ ਦੁੱਖ ਹੈਗਾ ਜਿਹੜਾ ਉਹ ਡਿੰਗੋ ਨੇ. ਉਸ ਤੋਂ ਬਾਅਦ ਇੱਕ ਬੰਦੇ ਦਾ ਨਾਮ ਰੱਖਿਆ ਹੋਇਆ. ਸੋ ਇਹਦੇ ਵਿੱਚ ਆਪਾਂ ਨੂੰ ਜਦੋਂ ਇਹਦਾ ਨਾਮ ਵੇਖਦੇ ਨਾ ਉਦੋਂ ਹੀ ਆਪਣੇ ਦਿਮਾਗ ਵਿੱਚ ਇੱਕ ਗੱਲ ਹੋਣੀ ਚਾਹੀਦੀ ਆ ਵੀ ਇੱਕ ਕੁਐਸਚਨ ਟਾਈਪ ਵੀ ਹੈਗੀ ਆ ਰਾਈਟਰਸ ਓਪੀਨੀਅਨ ਵਾਲੀ. ਸੋ complaints that grazerian livelihood are threatened when, ਜਿਹੜਾ ਸਟੂਅਰਡ ਮੈਕਕ੍ਰਿਨੀ ਆ ਉਹ ਮੈਨੇਜਰ ਆ ਕਾਟਲਨ ਹਿੱਲ ਦਾ, ਐਂਡ ਉਹ ਕੰਪਲੇਂਟ ਕਰਦਾ ਦੈਟ ਵੀ ਲਾਈਵਲੀਹੁੱਡਸ ਆਰ ਥ੍ਰੈਟਨਡ ਵਿਦ ਡਿੰਗੂਸ, ਵੀ ਜਿਹੜੇ ਲੋਕਾਂ ਦੇ ਲਾਈਵਲੀਹੁੱਡ ਆ ਨਾ ਵੀ ਉਹਨਾਂ ਦੀ ਕਮਾਈ ਦਾ ਸਾਧਨ ਆ ਉਹ ਥ੍ਰੈਟਨ ਹੁੰਦਾ ਗਾ ਡਿੰਗੋਸ ਨਾਲ, ਕਿਉਂਕਿ ਉਹ ਕੈਟਲਸ ਨੂੰ ਆਪਦਾ ਪ੍ਰੇ ਬਣਾਉਂਦੇ ਆ, ਯਾਨੀ ਕਿ ਉਹਨਾਂ ਨੂੰ ਖਾਂਦੇ ਆ. ਬਟ ਵਨ ਮੈਨ ਵਾਂਟਸ ਦਾ ਬੇਟਿੰਗ ਟੂ ਐਂਡ, ਵੀ ਜਿਹੜਾ ਦੂਸਰਾ ਬੰਦਾ ਗਾ ਉਹ ਕਹਿੰਦਾ ਵੀ ਬੇਟਿੰਗ ਬੰਦ ਹੋਣੀ ਚਾਹੀਦੀ ਆ, ਐਂਡ ਫॉर ਡਿੰਗੋਸ ਟੂ ਵਨਸ ਅਗੇਨ ਰੋਮ ਆਸਟ੍ਰੇਲੀਆਸ ਵਾਈਡ ਓਪਨ ਸਪੇਸਿਸ. ਅਤੇ ਉਹ ਕਹਿੰਦਾ ਵੀ ਜਿਹੜੇ ਡਿੰਗੋਸ ਆ ਉਹ ਆਰਾਮ ਨਾਲ ਆਸਟ੍ਰੇਲੀਆ ਦੇ ਬਹੁਤ ਵੱਡੇ ਵੱਡੇ ਮੈਦਾਨੀ ਇਲਾਕਿਆਂ ਦੇ ਵਿੱਚ ਤੁਰੇ ਫਿਰਨ. ਐਂਡ ਅਕੋਰਡਿੰਗ ਟੂ ਕ੍ਰਿਸ ਜੌਨਸਨ of James Cook University, Australia needs more dingoes to protect our biodiversity. ਉਸ ਦੇ ਹਿਸਾਬ ਨਾਲ ਵੀ ਆਸਟ੍ਰੇਲੀਆ ਨੂੰ ਹੋਰ ਡਿੰਗੋਸ ਚਾਹੀਦੇ ਨੇ ਆਪਦੀ ਬਾਇਓਡਾਇਵਰਸਿਟੀ ਨੂੰ ਬਚਾਈ ਰੱਖਣ ਲਈ. ਸੋ ਇਹਦੇ ਵਿੱਚ ਪਹਿਲੀ ਗੱਲ ਤਾਂ ਹੈਗੀ ਆ ਵੀ
ਡਿੰਗੋਸ ਦੇ ਬਾਰੇ ਦੱਸਿਆ ਹੋਇਆ ਹੈਗਾ ਐਂਡ ਉਹਨਾਂ ਨੂੰ ਕਿਵੇਂ ਮਾਰਿਆ ਜਾਂਦਾ ਇਹਦੀ ਵੀ ਗੱਲ ਹੋਈ ਆ ਕਿਉਂਕਿ ਉਹ ਪੋਇਜ਼ਨ ਲਾ ਕੇ ਉਹਨਾਂ ਨੂੰ ਮੀਟ ਸੁੱਟਿਆ ਜਾਂਦਾ ਐਂਡ ਉਸ ਪ੍ਰੋਸੈਸ ਨੂੰ ਦੱਸਿਆ ਹੋਇਆ ਹੈਗਾ ਐਂਡ ਦੂਸਰੇ ਪੈਰਾਗ੍ਰਾਫ ਦੇ ਵਿੱਚ ਦੋ ਪਰਸਨਸ ਨੇ ਉਹਨਾਂ ਦੇ ਥੋਟਸ ਦੱਸੇ ਹੋਏ ਨੇ ਇੱਕ ਕਹਿੰਦਾ ਵੀ ਇਹ ਬਹੁਤ ਹੀ ਖਤਰਨਾਕ ਚੀਜ਼ ਆ ਕਿ ਉੱਥੋਂ ਦੇ ਲਾਈਵਲੀਹੁੱਡ ਨੂੰ ਅਫੈਕਟ ਕਰਦਾ ਐਂਡ ਦੂਸਰਾ ਕਹਿੰਦਾ ਵੀ ਆਸਟ੍ਰੇਲੀਆ ਨੂੰ ਇਹਦੀ ਹੋਰ ਲੋੜ ਹੈਗੀ ਆ ਐਂਡ ਉਹ ਉਹਨਾਂ ਦੇ ਸਾਈਡ ਦੇ ਵਿੱਚ ਆ ਸੋ ਲੈਟਸ ਚੈੱਕ ਆਊਟ ਫਰੋਮ ਦ ਕੁਐਸਚਨਸ ਸੋ ਨੋਟ ਬਿਲੋ ਨੂੰ ਆਪਾਂ ਜ਼ਰੂਰ ਪੜ੍ਹਨਾ ਹੁੰਦਾ ਯੂ ਮੇ ਯੂਜ਼ ਐਨੀ ਲੈਟਰ ਮੋਰ ਦੈਨ ਵਨ ਉਹ ਕਹਿੰਦਾ ਵੀ ਤੁਸੀਂ ਕੋਈ ਵੀ ਲੈਟਰ ਨੂੰ ਇੱਕ ਤੋਂ ਜ਼ਿਆਦਾ ਵਾਰੀ ਵੀ ਯੂਜ਼ ਕਰ ਸਕਦੇ ਆ ਸੋ ਆਪਾਂ 1 ਬਾਏ 1 ਕੁਐਸਚਨ ਨੂੰ ਰੀਡ ਕਰਨਾ ਐਂਡ ਦੈਨ ਜੇਕਰ ਉਹ ਇਸ ਦੇ ਆਨਸਰ ਨਾਲ ਕੁਝ ਵੀ ਰਿਲੇਟੇਬਲ ਹੈਗਾ ਦੈਨ ਮਾਰਕ ਕਰਨਾ ਅਦਰਵਾਈਜ਼ ਉਸ ਤੋਂ ਅਗਲੇ ਦੇ ਉੱਤੇ ਮੂਵ ਔਨ ਹੋ ਜਾਣਾਗਾ ਸੋ ਲੈਟਸ ਸਟਾਰਟ ਫਰੋਮ ਨੰਬਰ 1 ਅ ਡਿਸਕ੍ਰਿਪਸ਼ਨ ਆਫ ਅ ਬੈਰੀਅਰ designed to stop dingoes which also divided two kinds of non-native animals ਸੋ ਇਹਦੇ ਵਿੱਚ ਪਹਿਲਾਂ ਤਾਂ ਇਕੱਲੇ ਡਿੰਗੋਸ ਦੀ ਗੱਲ ਹੋਈ ਹੈਗੀ ਤੇ ਕੈਟਲਸ ਦੀ ਗੱਲ ਹੋਈ ਆ ਐਂਡ ਪਰ ਉਹਦੇ ਵਿੱਚ ਕੋਈ ਬੈਰੀਅਰ ਵਗੈਰਾ ਦੀ ਗੱਲ ਨਹੀਂ ਹੋਈ ਸਗੋਂ ਡਿੰਗੋਸ ਨੂੰ ਮਾਰਨ ਦੇ ਤਰੀਕੇ ਦੀ ਗੱਲ ਦੱਸੀ ਗਈ ਆ ਹਾਊ ਡਿੰਗੋਸ ਇਨਸ਼ੋਰ ਦੈਟ ਰਾਈਵਲ ਸਪੀਸੀਜ਼ ਡੂ ਨਾਟ ਡੋਮੀਨੇਟ ਡਿੰਗੋਸ ਦੀ ਗੱਲ ਤਾਂ ਹੋਈ ਪਰ ਉਹਨਾਂ ਦੇ ਰਾਈਵਲ ਸਪੀਸੀਜ਼ ਬਾਰੇ ਤਾਂ ਕੋਈ ਜ਼ਿਕਰ ਹੀ ਨਹੀਂ ਹੋਇਆ ਸੋ ਇਹ ਵੀ ਨਹੀਂ ਹੋ ਸਕਦਾਗਾ Number 3 is a reference to a widespread non-native species that other animals feed on ਉਹ ਆਂਦਾ ਵੀ ਇੱਕ ਰੈਫਰੈਂਸ ਦੱਸੀ ਗਈ ਆ a reference to widespread non-native species that other animals feed on ਉਹ ਕਹਿੰਦੇ ਵੀ ਇੱਕ ਰੈਫਰੈਂਸ ਦੱਸੀ ਹੈ ਕਿ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਨਾਨ ਨੇਟਿਵ ਸਪੀਸ ਦੇ ਫੈਲੇ ਹੋਣ ਦੀ ਜਿਹੜੇ ਅਦਰ ਐਨੀਮਲਸ ਜਿਹਨੂੰ ਖਾਂਦੇ ਆ ਅ ਮੈਂਸ਼ਨ ਆਫ ਡਿੰਗੋਸ ਅਰਾਈਵਲ ਇਨ ਆਸਟ੍ਰੇਲੀਆ ਉਹਦੇ ਵੀ ਜਿਹੜਾ ਡਿੰਗੋ ਆ ਉਹਦੇ ਅਰਾਈਵਲ ਦੇ ਬਾਰੇ ਦੱਸਿਆ ਹੋਇਆ ਹੈਗਾ ਪਰ ਨਹੀਂ ਇਹਦੇ ਵਿੱਚ ਤਾਂ ਉਹਨੂੰ ਕਿਵੇਂ ਖ਼ਤਮ ਕੀਤਾ ਜਾਵੇ ਉਹਦੇ ਬਾਰੇ ਗੱਲ ਹੋ ਰਹੀ ਆ ਰਿਸਰਚ ਵਿੱਚ ਹੈਜ਼ ਪ੍ਰੂਵਡ ਦੈਟ ਕੋਈ ਰਿਸਰਚ ਦੀ ਗੱਲ ਨਹੀਂ ਹੋਈ ਅ ਡਿਸਕ੍ਰਿਪਸ਼ਨ ਆਫ ਅ ਮੈਥਡ ਯੂਜ਼ ਟੂ ਕਿਲ ਡਿੰਗੋਸ ਵੇਖੋ ਹੁਣ ਇਹਦੇ ਵਿੱਚ ਸਿੱਧਾ ਹੀ ਆਪਾਂ ਨੂੰ ਪਤਾ ਲੱਗ ਰਿਹਾ ਡਿਸਕ੍ਰਿਪਸ਼ਨ ਉਹਨਾਂ ਨੇ ਪਹਿਲੇ ਪੈਰਾਗ੍ਰਾਫ ਪਹਿਲੀ ਲਾਈਨ ਤੋਂ ਹੀ ਦੱਸੀ ਹੋਈ ਆ ਵੀ ਇੱਕ ਐਰੋਪਲੇਨ ਆ ਜਿਹਦੇ ਵਿੱਚ ਮੀਟ ਸੁੱਟਦੇ ਜਿਹਦੇ ਤੋਂ ਮੀਟ ਸੁੱਟਦੇ ਐਂਡ ਉਹ ਖਾ ਕੇ ਡਿੰਗੋਸ ਦੀ ਡੈਥ ਹੁੰਦੀ ਆ ਸੋ ਇਹਦੇ ਤੋਂ ਹੀ ਆਪਾਂ ਨੂੰ ਪਤਾ ਲੱਗ ਰਿਹਾ ਵੀ ਡਿਸਕ੍ਰਿਪਸ਼ਨ ਆਫ ਮੈਥਡ ਯੂਜ਼ ਟੂ ਕਿਲ ਡਿੰਗੋਸ ਸੋ ਇਹ ਇਹਦਾ ਆਨਸਰ ਆ ਨੰਬਰ 7 ਦਾ ਵੇ ਦੈਟ ਦ ਸਟਰਕਚਰ ਆਫ ਡਿੰਗੋ ਗਰੁੱਪਸ ਅਫੈਕਟ ਹਾਊ ਕੁਇਕਲੀ ਦੇਅਰ ਨੰਬਰਸ ਗਰੋ ਇਹਦੇ ਬਾਰੇ ਕੋਈ ਗੱਲ ਵੀ ਨਹੀਂ ਹੋਈ ਸੋ 6th ਦਾ ਆਨਸਰ ਹੈਗਾ A. So answer of 6th question is A. Exactly in the answer also it is there.
Sorry, there was. ਸੋ ਆਪਾਂ ਨੂੰ 6th ਕੁਐਸਚਨ ਦਾ ਆਨਸਰ ਮਿਲ ਚੁੱਕਿਆ ਹੈ ਜੋ ਕਿ ਏ ਸੀਗਾ। ਐਂਡ ਮੂਵਿੰਗ ਔਨ ਟੂ ਦਾ ਨੈਕਸਟ ਕੁਐਸਚਨ ਟਾਈਪ ਜੋ ਹੈ ਮੈਚ ਈਚ ਸਟੇਟਮੈਂਟ ਵਿਦ ਕਰੈਕਟ ਪਰਸਨ, ਯਾਨੀ ਕਿ ਰਾਈਟਰਸ ਦੇ ਓਪੀਨੀਅਨ ਦੱਸੇ ਹੋਏ ਨੇ ਐਂਡ ਉਹਨਾਂ ਦੇ ਆਪਸ਼ਨਸ ਦਿੱਤੇ ਹੋਏ ਨੇ, ਤੇ ਆਪਾਂ ਚੂਜ਼ ਕਰਨਾ ਵੀ ਕਿਹੜਾ ਗਾ। ਸੋ ਇਸ ਪੈਰਾਗ੍ਰਾਫ ਦੇ ਵਿੱਚ ਦੋ ਰਾਈਟਰਸ ਦਾ ਨਾਮ ਆਏਗਾ, ਕ੍ਰਿਸ ਜੋਨਸ ਐਂਡ ਸਟੂਅਰਟ ਮੈਕਕ੍ਰਿਚਨੀ। You can see over here as well there was Stuart and the other person Chris Johnson is also mentioned. And let's check out for the answers in this paragraph. Eighth question, dingo tends to hunt native animals rather than hunting other non-native predators. So there is nothing to talk about this question as well in the paragraph. Next is the presence of dingo puts the income of some people at risk. ਸੋ ਵੇਖੋ 9th ਦਾ ਆਪਾਂ ਨੂੰ ਮੈਂਸ਼ਨ ਹੋਇਆ ਹੋਇਆਗਾ, ਮੈਂ ਤੁਹਾਨੂੰ ਉੱਪਰ ਦਿਖਾਉਣਾਗਾ। ਓਹੋ ਸੀ 9th ਦਾ ਆਪਸ਼ਨ ਹੋਏਗਾ ਸਟੂਅਰਟ ਤੋਂ। ਆਪਾਂ ਸ਼ੁਰੂ ਕਰਦੇ ਹਾਂ। ਮੈਨੇਜਰ ਆ ਜਿਹੜਾ ਕਾਰਲਟਨ ਹਿਲ ਦਾ, ਉਹ ਕੰਪਲੇਨ ਕਰਦਾ ਵੀ ਜਿਹੜੇ ਗ੍ਰਜ਼ੇਰੀਅਨਸ ਆ ਉਹਨਾਂ ਦਾ ਲਾਈਵਲੀਹੁੱਡ ਆ ਥ੍ਰੈਟਨ ਹੋ ਜਾਊਗਾ ਡਿੰਗੋਸ ਨਾਲ, ਕਿਉਂਕਿ ਉਹ ਉਹਨਾਂ ਦੀ ਕੈਟਲਸ ਨੂੰ ਖਾ ਜਾਣਗੇ। ਫਾਰਮਰਸ ਨੂੰ ਇਹ ਕਿਹਾ ਗਿਆ, ਯਾਨੀ ਕਿ ਫਾਰਮਰਸ ਦਾ ਜਿਹੜਾ ਲਾਈਵਲੀਹੁੱਡ ਆ ਉਹਦੇ ਉੱਤੇ ਅਸਰ ਪਵੇਗਾ ਅਗਰ ਡਿੰਗੋਸ ਉਹਨਾਂ ਦੀ ਕੈਟਲਸ ਦੇ ਉੱਤੇ ਪ੍ਰੇ ਕਰਨਗੇ। ਸੋ ਇਹਦਾ ਆਨਸਰ ਹੋ ਸਕਦਾ ਇਹ the presence of dingoes put the income of some people at risk। ਜਿਹੜੇ some people ਆ ਉਹ ਫਾਰਮਰਸ ਆ, ਜਿਹੜੀ ਇਨਕਮ ਆ ਉਹਨਾਂ ਦੀ ਕੀ ਹੁੰਦੀ ਆ, ਇਨਕਮ ਉਹ ਕੈਟਲਸ ਤੋਂ ਮਿਲਕ ਵੇਚ ਕੇ ਜੋ ਇਨਕਮ ਜਨਰੇਟ ਕਰਦੇ ਆ। ਸੋ ਜੇ ਡਿੰਗੋਸ ਦੀ ਪ੍ਰੈਜ਼ੈਂਸ ਰਹੀ, ਸੋ ਐਗਜ਼ੈਕਟਲੀ ਜਿਹੜਾ 9th ਆ ਉਹਦਾ ਆਨਸਰ ਇਹ ਆ। ਐਂਡ ਜੇ ਦੂਸਰੇ ਬੰਦੇ ਦਾ ਆਪਾਂ ਵੇਖੀਏ, ਡਿੰਗੋਸ ਹੈਵ ਹੈਡ ਲਿਟਲ ਇੰਪੈਕਟ ਔਨ ਡਾਇੰਗ ਆਫ, ਇਹਦੀ ਤਾਂ ਗੱਲ ਹੋਈ ਨਹੀਂ ਇਸ ਪੈਰਾਗ੍ਰਾਫ ਦੇ ਵਿੱਚ। ਸੋ 9th ਦਾ ਆਨਸਰ A exactly। And moving on to the next question type, which is no more than 2 words type of filling the blanks। And first question is the dingo replaced the dash as the main predator animal in Australia। so ਇਹਦੀ ਤਾਂ ਕੋਈ ਗੱਲ ਨਹੀਂ ਹੋਈ, ਹਜੇ ਤਾਂ ਉਹਨਾਂ ਨੇ ਡਿੰਗੋ ਦੀ ਇੰਟਰੋਡਕਸ਼ਨ ਦਿੱਤੀ ਇਸ ਪੈਰਾਗ੍ਰਾਫ ਦੇ ਵਿੱਚ। so let's check out for next paragraph। ਸੋ ਬੀ ਪੈਰਾਗ੍ਰਾਫ ਅਬਾਊਟ 4000 years ago, ਵੀ 4000 ਸਾਲ ਪਹਿਲਾਂ ਏਸ਼ੀਅਨ ਸੇਲਰਸ ਇੰਟਰੋਡਿਊਸਡ ਡਿੰਗੋਸ ਟੂ ਆਸਟ੍ਰੇਲੀਆ। ਉਹ ਕਹਿੰਦੇ ਵੀ ਜਿਹੜੇ ਏਸ਼ੀਅਨ ਸੇਲਰਸ ਨੇ ਉਹਨਾਂ ਨੇ ਇੰਟਰੋਡਿਊਸ ਕੀਤਾ ਡਿੰਗੋਸ ਨੂੰ ਆਸਟ੍ਰੇਲੀਆ ਦੇ ਵਿੱਚ। ਸੋ ਵੀ ਡਿੰਗੋਸ ਕਿਵੇਂ ਆਏ ਆਸਟ੍ਰੇਲੀਆ ਦੇ ਵਿੱਚ, ਇੱਥੋਂ ਇਹ ਪਤਾ ਲੱਗ ਰਿਹਾ। ਥਰੂ ਆਊਟ ਦਾ ਐਨਜ਼ਿਊਮਿੰਗ ਮਿਲੇਨੀਅਮ these descendants of the wolf spread across the continent। ਵੀ ਜਿਹੜੇ ਮਿਲੇਨੀਆ ਦੇ ਵਿੱਚ ਜਿਹੜੇ ਹੈਗੇ ਨੇ ਸਾਰੇ ਜਿਹੜੇ ਹੈਗੇ ਡਿਸੈਂਡੈਂਟਸ ਨੇ ਇਹਨਾਂ ਦੇ ਡਿੰਗੋਸ ਦੇ, ਉਹ ਸਪਰੈਡ ਹੋ ਗਏ ਸਾਰੇ ਕੌਂਟੀਨੈਂਟ ਦੇ ਉੱਪਰ। ਐਜ਼ ਦਾ
ਤਸਮੇਨੀਅਨ ਟਾਈਗਰ ਡਿਸਅਪੀਅਰਡ ਕੰਪਲੀਟਲੀ ਫਰੋਮ ਆਸਟ੍ਰੇਲੀਆ। ਵੀ ਜਿਵੇਂ ਹੀ ਤਸਮੇਨੀਅਨ ਟਾਈਗਰ ਜਿਹੜਾ ਉਹ ਡਿਸਅਪੀਅਰ ਹੋਇਆ ਆਸਟ੍ਰੇਲੀਆ ਦੇ ਉੱਪਰੋਂ, ਡਿੰਗੋਸ ਬਿਕੇਮ ਆਸਟ੍ਰੇਲੀਆਜ਼ ਟੌਪ ਪ੍ਰੈਡੇਟਰ। ਵੀ ਜਿਹੜੇ ਡਿੰਗੋਸ ਆ, ਜਿਹੜਾ ਪਹਿਲਾ ਜਿਹੜਾ ਟੌਪ ਪ੍ਰੈਡੇਟਰ ਸੀ ਉਹ ਤਸਮੇਨੀਅਨ ਟਾਈਗਰ ਸੀਗਾ। ਸੋ ਉਹਦੇ ਤੋਂ ਬਾਅਦ ਜਦੋਂ ਹੀ ਉਹ ਡਿਸਅਪੀਅਰ ਹੋਇਆ ਆਸਟ੍ਰੇਲੀਆ ਤੋਂ, ਡਿੰਗੋ ਜਿਹੜੇ ਸੀਗੇ ਉਹ ਟੌਪ ਪ੍ਰੈਡੇਟਰ ਬਣ ਗਏ ਆਸਟ੍ਰੇਲੀਆ ਦੇ ਵਿੱਚ। ਐਜ਼ ਐਗਰੀਕਲਚਰ ਡਿਵੈਲਪਮੈਂਟ ਟੁੱਕ ਪਲੇਸ, ਉਹ ਆਂਦੇ ਵੀ ਜਦੋਂ ਐਗਰੀਕਲਚਰ ਦੀ ਡਿਵੈਲਪਮੈਂਟ ਹੋਈ, ਦ ਯੂਰੋਪੀਅਨ ਸੈਟਲਰਸ ਫਾਊਂਡ ਦੈਟ ਦੇ ਕੁਡ ਨਾਟ ਸੇਫਲੀ ਕੀਪ ਦੇਅਰ ਲਾਈਫ ਸਟਾਕਸ ਵੇਅਰ ਡਿੰਗੋਸ ਰੋਮਡ। ਯਾਨੀ ਕਿ ਉਹ ਜਦੋਂ ਐਗਰੀਕਲਚਰ ਦੀ ਡਿਵੈਲਪਮੈਂਟ ਹੋਈ, ਉਸ ਤੋਂ ਬਾਅਦ ਜਿਹੜੇ ਯੂਰੋਪੀਅਨ ਸੈਟਲਰ ਸੀ, ਵੀ ਜਿਹੜੇ ਯੂਰੋਪ ਤੋਂ ਆ ਕੇ ਜਿਹੜੇ ਲੋਕ ਰਹਿੰਦੇ ਸੀ, ਉਹਨਾਂ ਨੇ ਵੇਖਿਆ ਵੀ ਜਿਹੜਾ ਹੈਗਾ ਲਾਈਫ ਸਟਾਕ ਆ, ਜਿੱਥੇ ਡਿੰਗੋਸ ਰਹਿੰਦੇ ਨੇ ਉੱਥੇ ਰੱਖਣ ਦਾ ਕੋਈ ਸੇਫਟੀ ਹੈ ਨਹੀਂ ਗੀ। ਸੋ ਬਿਗਨ ਵਨ ਆਫ ਦਾ ਮੋਸਟ ਸਸਟੇਨਡ ਐਫਰਟਸ ਟੂ ਪੈਸਟ ਕੰਟਰੋਲ ਇਨ ਆਸਟ੍ਰੇਲੀਅਨ ਹਿਸਟਰੀ। ਵੀ ਉਹਨਾਂ ਨੇ ਬਾਅਦ ਚੋਂ ਪੈਸਟ ਕੰਟਰੋਲ ਦੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਐਫਰਟਸ ਕੀਤੇ ਓਵਰ ਦਾ ਲਾਸਟ 150 ਈਅਰਸ। ਵੀ ਪਿਛਲੇ 150 ਸਾਲਾਂ ਦੇ ਵਿੱਚ ਡਿੰਗੋਸ ਹੈਵ ਬੀਨ ਸ਼ਾਟ ਐਂਡ ਪੋਇਜ਼ਨਡ। ਉਹਨਾਂ ਨੂੰ ਮਾਰਿਆ ਗਿਆ, ਉਹਨਾਂ ਨੂੰ ਜ਼ਹਿਰ ਦਿੱਤਾ ਗਿਆ ਐਂਡ ਫੈਂਸ ਕੀਤੀਆਂ ਗਈਆਂ। have been used in an attempt to keep them away from livestock, ਉਹਨਾਂ ਨੂੰ ਲਾਈਵਸਟਾਕ ਤੋਂ ਦੂਰ ਰੱਖਣ ਲਈ। ਬਟ ਐਟ the same time, ਇਹਦੇ ਨਾਲ ਹੀ the European settlers tried to eliminate one native pest from Australia. They introduced more of their own. ਵੀ ਉਹਨਾਂ ਨੇ ਇੱਕ ਨੂੰ ਹਟਾਉਣ ਦੇ ਵਿੱਚ ਹੋਰ ਦੂਸਰੇ ਪੈਸਟ ਨੂੰ ਇੰਟਰੋਡਿਊਸ ਕਰ ਦਿੱਤਾ। ਸੋ ਸ਼ੁਰੂ ਦੇ ਵਿੱਚ ਇਸ ਪੈਰਾਗ੍ਰਾਫ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਕਿਵੇਂ ਡਿੰਗੋਸ ਆਏ। ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਕਿਵੇਂ ਉਹ ਜਿਹੜਾ ਹੈਗਾ ਗਾ ਉੱਥੋਂ ਦੇ ਟੌਪ ਪ੍ਰੈਡੇਟਰ ਦੇ ਜਾਣ ਤੋਂ ਬਾਅਦ ਉਹ ਟੌਪ ਪ੍ਰੈਡੇਟਰ ਬਣੇ। ਐਂਡ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਕਿਵੇਂ ਉਹਨਾਂ ਨੂੰ ਰੋਕਣ ਵਿੱਚ ਯੂਰੋਪੀਅਨ ਲੋਕਾਂ ਨੇ ਕੋਸ਼ਿਸ਼ਾਂ ਕੀਤੀਆਂ। ਸੋ ਇਹਦੇ ਵਿੱਚ ਮੇਨ ਜਿਹੜਾ 3-4 ਲਾਈਨਾਂ ਦੇ ਵਿੱਚ ਗੱਲ ਹੋਈ ਆ ਉਹ ਹੈਗੀ ਆ ਵੀ ਕਿਸ ਤਰੀਕੇ ਨਾਲ ਇਹਨਾਂ ਨੂੰ ਰੋਕਿਆ ਜਾਵੇ। ਐਂਡ ਸ਼ੁਰੂ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਕਿਵੇਂ ਉਹ ਇੰਟਰੋਡਿਊਸ ਹੋਏ ਇਸ ਜਗ੍ਹਾ ਦੇ ਵਿੱਚ। ਸੋ ਲੈਟਸ ਚੈੱਕ। So as I stated earlier, we have to read first paragraph. First we have to read the paragraph, and after that we have to look for the answer in each of the questions. So let's start from number 1. A description of a barrier designed to stop dingoes, which also divided two kinds of non-native animals. So ਆਂਦੇ ਵੀ ਡਿਸਕ੍ਰਿਪਸ਼ਨ ਦਿੱਤੀ ਗਈ ਆ ਵੀ ਬੈਰੀਅਰ ਦੀ ਜਿਹੜੇ ਡਿੰਗੋਸ ਨੂੰ ਸਟਾਪ ਕਰਦੇ ਸੀ, ਐਂਡ ਵਿਚ ਆਲਸੋ ਡਿਵਾਈਡਡ ਟੂ ਕਾਈਂਡਸ ਆਫ a description of barrier designed to stop dingoes, which also divides two kinds of non-native animals. ਸੋ ਵੇਖੋ ਬੀ ਪੈਰਾਗ੍ਰਾਫ ਦੇ ਵਿੱਚ ਇੱਕ ਤਾਂ ਦੱਸਿਆ ਵੀ ਏਸ਼ੀਅਨ ਸੇਲਰਸ ਲੈ ਕੇ ਆਏ ਡਿੰਗੋਸ ਨੂੰ, ਐਂਡ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਜਿਹੜਾ ਵੁਲਫ ਵੀ ਇਸ ਜਿਹੜਾ ਇਹਦੇ ਵਿੱਚ ਸਪਰੈਡ ਹੋ ਗਿਆ ਕੰਟੀਨੈਂਟ ਦੇ ਵਿੱਚ। ਸੋ ਆਪਾਂ ਚੈੱਕ ਕਰਦੇ ਹਾਂ ਕੁਐਸਚਨਸ ਨੂੰ। ਜਿਹੜਾ ਨੰਬਰ 1 ਆ, ਅ ਡਿਸਕ੍ਰਿਪਸ਼ਨ ਆਫ ਅ ਬੈਰੀਅਰ ਡਿਜ਼ਾਈਨ ਟੂ ਸਟਾਪ ਡਿੰਗੋਸ ਵਿਚ ਆਲਸੋ ਡਿਵਾਈਡਸ ਟੂ ਕਾਈਂਡਸ ਆਫ ਨਾਨ ਨੇਟਿਵ ਐਨੀਮਲਸ। ਸੋ ਵੇਖੋ ਇਹਦੇ ਵਿੱਚ ਪੈਰਾਗ੍ਰਾਫ ਦੇ ਵਿੱਚ ਡਿਫਰੈਂਟ ਕਾਈਂਡਸ ਆਫ ਐਨੀਮਲ ਦੀ ਗੱਲ ਹੋਈ ਆ। ਸੋ ਇਹਦਾ ਵੀ ਆਨਸਰ ਬੀ ਪੈਰਾਗ੍ਰਾਫ ਹੋ ਸਕਦਾ ਗਾ। ਐਂਡ ਨੈਕਸਟ ਕੁਐਸਚਨ ਵੱਲ ਮੂਵ ਆਨ ਹੁੰਦੇ ਆ। ਹਾਊ ਡਿੰਗੋਸ ਇਨਸ਼ਿਓਰਸ ਦੈਟ ਰਾਈਵਲ ਸਪੀਸੀਜ਼ ਡੂ ਨੋਟ ਡੋਮੀਨੇਟ। ਇਹਦੀ ਕੋਈ ਗੱਲ ਨਹੀਂ ਹੋਏਗੀ। ਉਹਨਾਂ ਨੇ ਤਾਂ ਦੱਸਿਆ ਵੀ ਕਿਵੇਂ ਡਿੰਗੋਸ ਇੰਟਰੋਡਿਊਸ ਹੋਏ, ਉਹਨਾਂ ਤੋਂ ਕਿਵੇਂ ਯੂਰੋਪੀਅਨ ਸੈਟਲਰਸ ਨੇ ਆਪਦਾ ਬਚਾਅ ਕੀਤਾ। ਸੋ ਉਸ ਥਰਡ ਦੇ ਵਿੱਚ ਜਾਂਦੇ ਆ, ਅ ਰੈਫਰੈਂਸ ਟੂ ਅ ਵਾਈਡ ਸਪਰੈਡ ਨਾਨ ਨੇਟਿਵ ਸਪੀਸੀਜ਼ that another animals feed on। ਇਹਦੀ ਵੀ ਕੋਈ ਗੱਲ ਨਹੀਂ ਹੋਏਗੀ। a mention of dingoes arrival in Australia। ਸੋ ਇਹਦੇ ਵਿੱਚ ਮੈਂਸ਼ਨ ਹੋਇਆ ਗਾ ਪਹਿਲੀ ਲਾਈਨ ਦੇ ਵਿੱਚ ਹੀ ਉਹਨਾਂ ਨੇ ਮੈਂਸ਼ਨ ਕੀਤਾ ਵੀ ਜਿਹੜੇ ਏਸ਼ੀਅਨ ਲੋਕ ਸੀਗੇ ਉਹਨਾਂ ਨੇ ਡਿੰਗੋਸ ਨੂੰ ਇੰਟਰੋਡਿਊਸ ਕੀਤਾ ਆਸਟ੍ਰੇਲੀਆ ਦੇ ਵਿੱਚ। ਸੋ ਫੋਰਥ ਦਾ ਆਨਸਰ ਬੀ ਹੈਗਾ ਗਾ। ਐਂਡ ਪਹਿਲੇ ਦਾ ਆਨਸਰ ਬੀ ਤਾਂ ਕਰਕੇ ਆ ਕਿਉਂਕਿ ਉਹਨਾਂ ਨੇ ਲਾਸਟ ਵਿੱਚ ਦੱਸਿਆ ਨਾ
But at the same time, as the European settler tried to eliminate one native pest, ਵੀ one native pest ਨੂੰ eliminate ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਉਹਨਾਂ ਨੇ ਹੋਰ ਨਵੇਂ native pest introduce ਕਰ ਦਿੱਤੇ ਐਂਡ ਸ਼ੁਰੂ ਦੇ ਵਿੱਚ ਵੀ ਉਹਨਾਂ ਨੇ ਵੁਲਫ ਬਾਰੇ ਦੱਸਿਆ, ਇੱਥੋਂ ਵੀ ਪਤਾ ਲੱਗਦਾ ਗਾ ਐਂਡ ਇਹਦੇ ਨਾਲ ਨਾਲ ਹੋਰ ਵੀ 2-3 ਜਗ੍ਹਾ ਦੇ ਉੱਤੇ ਦੀ ਗੱਲ ਹੋਈ ਆ। ਸੋ ਇਹਦਾ ਮਤਲਬ ਇਹੀ ਹੈ ਵੀ ਜਿਹੜਾ ਹੈਗਾ ਗਾ ਪਹਿਲੇ ਦਾ ਆਨਸਰ ਵੀ ਬੀ ਆ। ਸੋ ਐਗਜ਼ੈਕਟਲੀ ਪਹਿਲੇ ਤੇ ਚੌਥੇ ਦਾ ਆਨਸਰ ਬੀ ਆ। ਐਂਡ ਮੂਵਿੰਗ ਔਨ ਟੂ ਦਾ ਸੈਕਿੰਡ ਕੁਐਸਚਨ ਟਾਈਪ ਦੇ ਵਿੱਚ ਜਾਣ ਦੀ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਕਿਸੇ ਵੀ ਪਰਸਨ ਦੇ ਬਾਰੇ ਗੱਲ ਨਹੀਂ ਹੋਏਗੀ। ਸੋ ਥਰਡ ਕੁਐਸਚਨ ਟਾਈਪ ਹੈਗੀ ਫਿਲਿਪਸ ਦ ਡਿੰਗੋ ਰਿਪਲੇਸਡ ਦਾ ਡੈਸ਼ ਐਜ਼ ਦਾ ਮੇਨ ਪ੍ਰੇਡੇਟਰੀ ਐਨੀਮਲ ਇਨ ਆਸਟ੍ਰੇਲੀਆ। ਵੀ ਡਿੰਗੋਸ ਨੇ ਰਿਪਲੇਸ ਕੀਤਾ ਕਿਸੇ ਐਨੀਮਲ ਨੂੰ ਜਿਹੜਾ ਮੇਨ ਪ੍ਰੇਡੇਟਰੀ ਐਨੀਮਲ ਸੀ। ਸੋ ਇਹ ਆਪਾਂ ਰੀਡ ਕੀਤਾ ਸੀ ਦੂਜੀ ਤੀਸਰੀ ਲਾਈਨ ਦੇ ਵਿੱਚ ਸੀਗਾ। ਸੋ ਉਸ ਦਾ ਨਾਮ ਹੈ ਟਾਈਗਰ ਸੀਗਾ, ਆਪਾਂ ਚੈੱਕ ਕਰ ਲੈਂਦੇ ਹਾਂ। ਸੋ ਬੀ ਪੈਰਾਗ੍ਰਾਫ ਦੀ ਥਰਡ ਲਾਈਨ ਦੇ ਵਿੱਚ ਉਹਨਾਂ ਨੇ ਦੱਸਿਆ ਐਜ਼ ਦਾ ਤਸਮੇਨੀਅਨ ਟਾਈਗਰ ਡਿਸਅਪੀਅਰਡ ਕੰਪਲੀਟਲੀ ਫਰੋਮ ਆਸਟ੍ਰੇਲੀਆ ਡਿੰਗੋਸ ਬਿਕੇਮ ਆਸਟ੍ਰੇਲੀਆਜ਼ ਟੌਪ ਪ੍ਰੇਡੇਟਰਸ। ਉਹ ਆਂਦੇ ਵੀ ਜਦੋਂ ਤਸਮੇਨੀਅਨ ਟਾਈਗਰ ਡਿਸਅਪੀਅਰ ਹੋਇਆ ਡੇਂਗੋਸ ਬਣ ਗਏ ਟੌਪ ਪ੍ਰੇਡੇਟਰ। ਇਹਦਾ ਮਤਲਬ ਇਹੀ ਆ ਵੀ ਪਹਿਲਾਂ ਉਹ ਤਸਮੇਨੀਅਨ ਟਾਈਗਰ ਟੌਪ ਪ੍ਰੇਡੇਟਰ ਸੀ, ਕਿਉਂਕਿ ਜਦੋਂ ਹੀ ਉਹ ਐਲੀਮੀਨੇਟ ਹੋਇਆ ਡੇਂਗੋਸ ਪ੍ਰੇਡੇਟਰ ਬਣ ਗਿਆ। ਡੇਂਗੋਸ ਯਾਨੀ ਕਿ ਦੂਸਰੇ ਨੰਬਰ 'ਤੇ ਸੀ। ਸੋ ਤਸਮੇਨੀਅਨ ਟਾਈਗਰ ਇਹਦਾ ਆਨਸਰ ਹੈਗਾ ਗਾ। ਸੋ ਆਪਾਂ ਪੂਰਾ ਲਿਖਾਂਗੇ ਤਸਮੇਨੀਅਨ ਟਾਈਗਰ, ਕਿਉਂਕਿ ਇਹਦੇ ਵਿੱਚ ਨੋ ਮੋਰ ਦੈਨ 2 ਵਰਡਸ ਆ। ਸੋ 2 ਵਰਡਸ ਆਪਾਂ ਲਿਖ ਸਕਦੇ ਹਾਂ। ਨੈਕਸਟ ਹੈਗਾ ਗਾ 12th ਫੌਕਸਿਸ ਐਂਡ ਕੈਟਸ। ਇਹਦੀ ਤਾਂ ਕੋਈ ਗੱਲ ਫੌਕਸਿਸ ਦੀ ਐਂਡ ਕੈਟਸ ਆਰ ਮੋਰ ਲਾਈਕਲੀ ਟੂ ਹੰਟ ਨੇਟਿਵ ਐਨੀਮਲਸ ਵਨ ਦੇਰ ਆਰ ਫਿਊਅਰ ਨਹੀਂ, ਇਹਦੀ ਗੱਲ ਨਹੀਂ ਹੋਈ ਕੋਈ ਵੀ। ਸੋ ਲੈਟਸ ਮੂਵ ਔਨ ਟੂ ਦਾ ਨੈਕਸਟ ਪੈਰਾਗ੍ਰਾਫ ਜਿਹੜਾ ਹੈਗਾ ਗਾ ਡੀ ਸੀ ਪੈਰਾਗ੍ਰਾਫ। In 1860s यानी कि 1860 ਦੇ ਵਿੱਚ the rabbits was unleashed on Australia by wealthy landowners। ਉਹ ਆਖਦੇ ਵੀ 1860 ਦੇ ਵਿੱਚ ਜਿਹੜੇ ਰੈਬਿਟਸ ਆ ਉਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਲਿਆਂਦਾ ਗਿਆ ਅਮੀਰ ਲੈਂਡ ਓਨਰਸ ਦੇ ਵੱਲੋਂ ਐਂਡ ਬਾਈ 1980s ਰੈਬਿਟਸ ਹੈਡ ਕਵਰਡ ਮੋਸਟ ਆਫ ਦਾ ਮੇਨਲੈਂਡ। ਯਾਨੀ ਕਿ 1980 ਤੱਕ ਰੈਬਿਟਸ ਨੇ ਬਹੁਤ ਵੱਡੇ ਇਲਾਕੇ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਕਵਰ ਕਰ ਲਿਆ ਸੀਗਾ। ਰੈਬਿਟਸ ਪ੍ਰੋਵਾਈਡ ਹਿਊਜ ਪ੍ਰੇ ਬੇਸ ਫॉर 2 ਅਦਰ ਇੰਟਰੋਡਿਊਸਡ ਸਪੀਸੀਜ਼ ਦਾ ਫੀਰਲ ਕੈਟ ਐਂਡ ਦਾ ਰੈਡ ਫੌਕਸ। ਯਾਨੀ ਕਿ ਉਹ ਆਂਦੇ ਵੀ ਜਿਹੜੇ ਰੈਬਿਟਸ ਨੇ ਨਾ ਉਹਨਾਂ ਨੇ ਜਿਹੜੇ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਵੀ ਰੈਬਿਟਸ ਜਿਹੜੇ ਹੈਗੇ ਆ ਆਸਟ੍ਰੇਲੀਆ ਦੇ ਉੱਤੇ ਲਿਆਂਦੇ ਕਿ ਇਹਨਾਂ ਨੇ ਵੈਲਦੀ ਲੈਂਡ ਓਨਰਸ ਨੇ। ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਰੈਬਿਟਸ ਨੇ ਮੋਸਟ ਆਫ ਦਾ ਮੇਨਲੈਂਡ ਨੂੰ ਕਵਰ ਕਰ ਲਿਆ ਐਂਡ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਕਿਉਂਕਿ ਰੈਬਿਟਸ ਮੇਨਲੈਂਡ ਨੂੰ ਮੋਸਟ ਆਫ ਨੂੰ ਕਵਰ ਕਰ ਲਿਆ ਕਿਉਂਕਿ ਉਹਨਾਂ ਦੀ ਆਬਾਦੀ ਵੱਧ ਗਈ ਐਂਡ ਜਿਹਦੇ ਕਰਕੇ ਵੀ ਉਹ ਬਹੁਤ ਵੱਡਾ ਪ੍ਰੇ ਵੀ ਉਹ ਸ਼ਿਕਾਰ ਬਣ ਗਏ ਦੂਸਰੇ 2 ਅਦਰ ਮੇਨ ਇੰਟਰੋਡਿਊਸਡ ਸਪੀਸੀਜ਼ ਦੇ ਲਈ, ਜੋ ਕਿ ਸੀ ਫੇਰਲ ਕੈਟ ਐਂਡ ਰੈਡ ਫੌਕਸ। The interaction between foxes, cats and rabbit is a huge problem for native mammals। ਯਾਨੀ ਕਿ ਇਹ 3 ਜਿਹੜੇ ਹੈਗੇ ਕਿਉਂਕਿ ਵੇਖੋ ਜਿਹੜੇ ਰੈਬਿਟਸ ਆ ਉਹ ਵੀ ਬਾਹਰੋਂ ਲਿਆਂਦੇ ਵੈਲਦੀ ਲੈਂਡ ਓਨਰਸ ਨੇ ਤੇ ਦੂਸਰਿਆਂ ਬਾਰੇ ਤਾਂ ਉਹਨਾਂ ਨੇ ਦੱਸਿਆ ਹੋਇਆ ਵੀ ਇੰਟਰੋਡਿਊਸਡ ਸਪੀਸੀਜ਼ ਸੀ। ਸੋ 3 ਇੰਟਰੋਡਿਊਸ ਸਪੀਸੀਜ਼ ਸੀ ਜਿਹੜੇ ਨੇਟਿਵ ਸੀ ਯਾਨੀ ਕਿ ਜਿਹੜੇ ਉਸ ਇਲਾਕੇ ਦੇ ਵਿੱਚ ਰਹਿਣ ਵਾਲੇ ਸੀ ਉਹਨਾਂ ਲਈ ਬਹੁਤ ਵੱਡੀ ਪ੍ਰੋਬਲਮ ਬਣੀ ਇਹਨਾਂ ਤਿੰਨਾਂ ਦੇ ਵਿੱਚ ਜਿਹੜੇ ਇੰਟਰੈਕਸ਼ਨਸ ਹੁੰਦੇ ਸੀਗੇ। ਇਨ ਗੁੱਡ ਈਅਰਸ ਚੰਗੇ ਸਾਲਾਂ ਦੇ ਵਿੱਚ ਰੈਬਿਟਸ ਨੰਬਰਸ ਇੰਕਰੀਜ਼ ਡਰਾਮੈਟਿਕਲੀ ਯਾਨੀ ਕਿ ਉਹ ਬਹੁਤ ਵੱਡੀ ਆਬਾਦੀ ਬਣ ਜਾਂਦੀ ਸੀ ਉਹਨਾਂ ਦੀ ਚੰਗੇ ਸਾਲਾਂ ਦੇ ਵਿੱਚ। ਐਂਡ ਫੌਕਸ ਐਂਡ ਕੈਟ ਪਾਪੂਲੇਸ਼ਨ ਗਰੋ ਕੁਇਕਲੀ ਇਨ ਰਿਸਪੌਂਸ ਟੂ ਦਾ ਅਬੰਡੈਂਸ ਆਫ ਪ੍ਰੇ। ਵੇਖੋ ਰੈਬਿਟਸ ਜਿਹੜੇ ਹੈਗੇ ਉਹ ਸ਼ਿਕਾਰ ਨੇ ਫੌਕਸ ਤੇ ਕੈਟਸ ਦਾ। ਸੋ ਜਦੋਂ ਰੈਬਿਟਸ ਦੀ ਗਿਣਤੀ ਵਧੂਗੀ ਤੇ ਓਬਵੀਅਸਲੀ ਆ ਫੂਡ ਜ਼ਿਆਦਾ ਮਿਲੂਗਾ ਫੌਕਸ ਤੇ ਕੈਟ ਨੂੰ ਐਂਡ ਉਹਨਾਂ ਦੀ ਪਾਪੂਲੇਸ਼ਨ ਵੀ ਉਹਦੇ ਨਾਲ ਸਾਈਮਲਟੇਨੀਅਸਲੀ ਵੱਧ ਰਹੀ ਸੀ। ਵੈਨ ਬੈਡ ਸੀਜ਼ਨ ਫੋਲੋ ਜਦੋਂ ਮਾੜਾ ਸੀਜ਼ਨ ਹੁੰਦਾ ਸੀਗਾ ਰੈਬਿਟ ਨੰਬਰ ਆਰ ਸਿਗਨੀਫਿਕੈਂਟਲੀ ਰਿਡਿਊਸ ਰੈਬਿਟ ਦੇ ਨੰਬਰ ਬਹੁਤ ਘੱਟ ਜਾਂਦੇ ਆ ਐਂਡ ਦ ਡਿਵਿਡਲਿੰਗ but still large fox and cat population are left with little to eat beside native animals। ਯਾਨੀ ਕਿ ਵੀ ਜਦੋਂ ਮਾੜਾ ਸੀਜ਼ਨ ਆ ਜਾਂਦਾ ਸੀਗਾ ਰੈਬਿਟ ਦੇ ਨੰਬਰ ਘਟਦੇ ਸੀ ਜੋ ਕਿ ਪ੍ਰੇ ਸੀਗਾ ਦੂਸਰੇ 2 ਐਨੀਮਲਸ ਦਾ। ਜਦੋਂ ਉਹਨਾਂ ਕੋਲ ਪ੍ਰੇ ਘਟਦੀ ਸੀ ਤੇ ਉਹ ਫਿਰ ਨੇਟਿਵ ਐਨੀਮਲਸ ਨੂੰ ਆਪਦਾ ਸ਼ਿਕਾਰ ਬਣਾਉਂਦੇ ਸੀ। ਸੋ ਬੇਸਿਕਲੀ ਇਹਦੇ ਵਿੱਚ
3 ਐਨੀਮਲਸ ਦੇ ਬਾਰੇ ਦੱਸਿਆ ਗਾ ਜਿਨ੍ਹਾਂ ਦੇ ਵਿੱਚ ਇੱਕ ਦੂਸਰੇ ਦੇ ਉੱਤੇ ਇੱਕ ਜਿਹੜਾ ਰੈਬਿਟ ਸੀਗਾ ਉਹ ਦੂਸਰਿਆਂ ਦਾ ਸ਼ਿਕਾਰ ਸੀਗਾ ਐਂਡ ਉਸ ਦਾ ਕੀ ਇਨਫਲੂਐਂਸ ਪੈਂਦਾ ਸੀਗਾ ਨੇਟਿਵ ਦੇ ਉੱਤੇ ਬਾਅਦ ਚੋਂ। ਸੋ ਵੇਖੋ ਇੱਕ ਇਹਦੇ ਵਿੱਚ ਫੌਕਸ ਤੇ ਉਹਦੇ ਬਾਰੇ ਦੱਸਿਆ ਤੇ ਉਹ ਆਪਾਂ ਫਿਲਿਪਸ ਦੇ ਵਿੱਚ ਪੜ੍ਹਿਆ ਸੀ। ਤਾਂ ਫਿਲਿਪ ਤਾਂ ਇਹਦਾ ਆਂਸਰ ਹੈਗਾ। ਇਹਦੇ ਵਿੱਚ ਕਿਸੇ ਬੰਦੇ ਦਾ ਨਾਮ ਨਹੀਂ ਲਿਆ। ਸੋ ਬੰਦੇ ਵਾਲਾ ਰਾਈਟਰਸ ਓਪੀਨੀਅਨ ਦੇ ਵਿੱਚ ਤਾਂ ਕੋਈ ਗੱਲ ਹੀ ਨਹੀਂ ਹੋਈ। ਸੋ ਇਹਦਾ ਤਾਂ ਆਂਸਰ ਆ ਹੀ ਨਹੀਂ ਸਕਦਾ। ਸੋ ਆਪਣੇ ਕੋਲ 2 ਜਗ੍ਹਾ ਦੇ ਵਿੱਚ ਹੀ ਆਂਸਰ ਲੱਭੂਗਾ। ਇੱਕ ਤਾਂ ਹੋਊਗਾ ਵਿਚ ਪੈਰਾਗ੍ਰਾਫ ਕੰਟੇਨਸ ਇਨਫੋਰਮੇਸ਼ਨ ਤੇ ਇੱਕ ਫਿਲਿਪਸ। ਸੋ ਲੈਟਸ ਚੈੱਕ ਆਊਟ। ਇੱਕ ਪਹਿਲੇ ਤੋਂ ਸ਼ੁਰੂ ਕਰਦੇ ਹਾਂ। ਡਿਸਕ੍ਰਿਪਸ਼ਨ ਆਫ ਬੈਰੀਅਰ ਡਿਜ਼ਾਈਨ ਟੂ ਸਟਾਪ ਡਿੰਗੋਸ ਵਿੱਚ ਆਲਸੋ ਇਹਦੇ ਵਿੱਚ ਕੋਈ ਬੈਰੀਅਰ ਦੀ ਗੱਲ ਨਹੀਂ ਹੋਈ। ਸੋ ਇਹਦਾ ਤਾਂ ਆਂਸਰ ਹੋ ਨਹੀਂ ਸਕਦਾ ਗਾ। ਹਾਊ ਡਿੰਗੋਸ ਇਨਸ਼ਿਓਰ ਦੈਟ ਰਾਈਵਲ ਸਪੀਸੀਸ ਡੂ ਨਾਟ ਡੋਮੀਨੇਟ ਇਹਦੇ ਵਿੱਚ ਡਿੰਗੋਸ ਦੀ ਗੱਲ ਨਹੀਂ ਹੋਈ ਸੀ। ਦੂਸਰੀਆਂ 3 ਸਪੀਸੀਸ ਦੀ ਗੱਲ ਹੋਈ ਸੀਗੀ। ਸੋ ਥਰਡ ਹੈਗਾ ਰੈਫਰੈਂਸ ਟੂ ਅ ਵਾਈਡ ਸਪਰੈਡ ਨਾਨ ਨੇਟਿਵ ਸਪੀਸੀਸ ਦੈਟ ਅਦਰ ਐਨੀਮਲਸ ਫੀਡ ਔਨ। ਸੋ ਵੇਖੋ ਵਾਈਡ ਸਪਰੈਡ ਆਫ ਨਾਨ ਨੇਟਿਵ ਸਪੀਸ ਕਿਹੜੀ ਸੀਗੀ? ਜਿਹੜੀ ਰੈਬਿਟਸ ਸੀਗੇ। ਰੈਬਿਟਸ ਨਾਨ ਨੇਟਿਵ ਸਪੀਸ ਕਿਉਂ ਸੀ? ਕਿਉਂਕਿ ਉਹਨਾਂ ਨੂੰ ਵੈਲਦੀ ਲੈਂਡ ਓਨਰਸ ਨੇ ਇੰਟਰੋਡਿਊਸ ਕੀਤਾ ਸੀ ਉਸ ਇਲਾਕੇ ਦੇ ਵਿੱਚ। ਵਾਈਡ ਸਪਰੈਡ ਕਿਉਂ ਸੀ? ਕਿਉਂਕਿ ਉਹਨਾਂ ਨੇ ਆਖਿਆ ਸੀ ਨਾ ਹਾਫ ਆਫ ਦਾ ਮੇਨ ਲੈਂਡ ਦੇ ਉੱਤੇ ਹੋ ਗਏ ਸੀਗੇ, ਉਹ ਪਹੁੰਚ ਗਏ ਸੀ। ਸੋ ਉਹ ਯਾਨੀ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਵਧੇ ਹੋਏ ਸੀ। ਅਤੇ ਫੀਡ ਦਾ ਮਤਲਬ ਵੀ ਖਾਂਦੇ। ਅਤੇ ਕੌਣ ਖਾਂਦਾ ਸੀ ਉਹਨਾਂ ਨੂੰ? 2 ਦੂਸਰੇ ਸਪੀਸੀਸ ਜਿਹੜੇ ਸੀਗੇ ਨਾਨ ਨੇਟਿਵ ਜਿਹੜੇ 2 ਦੂਸਰੇ ਸਪੀਸੀਸ ਉਹ ਫੌਕਸ ਸੀ ਅਤੇ ਇੱਕ ਕੈਟ ਸੀ। ਸੋ ਉਹ ਉਹਨਾਂ ਨੂੰ ਖਾਂਦੇ ਸੀ। ਸੋ ਸਾਰੀ ਕਹਾਣੀ ਐਵੇਂ ਤੁਸੀਂ ਆਪਦੇ ਦਿਮਾਗ ਵਿੱਚ ਯੂਜ਼ ਕਰਿਆ ਕਰੋ ਜਦੋਂ ਤੁਸੀਂ ਵੀ ਸੋਲਵ ਕਰਦੇ ਆ। ਥਰਡ ਦਾ ਆਂਸਰ ਹੈਗਾ ਗਾ ਸੀ। ਸੋ ਐਗਜ਼ੈਕਟਲੀ ਸੋ ਸਾਰੇ ਆਪਾਂ ਚੈੱਕ ਕਰ ਲੈਂਦੇ ਇੱਕ ਵਾਰੀ। ਫੋਰਥ ਹੈਗਾ ਅ ਮੈਂਸ਼ਨ ਆਫ ਡਿੰਗੋ ਅਰਾਈਵਲ ਇਨ ਆਸਟ੍ਰੇਲੀਆ। ਇਹ ਤਾਂ ਹੋ ਚੁੱਕਿਆ। ਸੋ ਇਹਦਾ ਆਂਸਰ ਹੋ ਨਹੀਂ ਸਕਦਾ। ਰਿਸਰਚ ਵਿੱਚ ਹੈਜ਼ ਪ੍ਰੂਵਨ ਕੋਈ ਰਿਸਰਚ ਤਾਂ ਇਹਦੇ ਵਿੱਚ ਹੋਈ ਨਹੀਂ ਸੀ। ਸੋ ਹੋ ਹੀ ਨਹੀਂ ਸਕਦਾ। ਅ ਡਿਸਕ੍ਰਿਪਸ਼ਨ ਆਫ ਮੈਥਡ ਯੂਜ਼ ਟੂ ਕਿਲ ਡਿੰਗੋਜ਼ ਨਹੀਂ। ਦ ਵੇ ਦੈਟ ਸਟਰਕਚਰ ਆਫ ਡਿੰਗੋ ਗਰੁੱਪਸ ਗੱਲ ਹੀ ਨਹੀਂ ਹੋਏਗੀ। ਸੋ ਬੰਦਿਆਂ ਕਿਸੇ ਰਾਈਟਰ ਦਾ ਨਾਮ ਹੀ ਨਹੀਂ ਆਇਆ। ਸੋ ਹੋ ਹੀ ਨਹੀਂ ਸਕਦਾ। ਐਂਡ ਲੈਟਸ ਚੈੱਕ ਆਊਟ ਫੋਰ ਦ 12th ਆਂਸਰ। ਫੌਕਸਿਸ ਐਂਡ ਕੈਟ ਦੇ ਬਾਰੇ ਗੱਲ ਹੋਈ ਹੈਗੀ। ਸੋ ਆਪਾਂ ਨੂੰ ਲੋਕੇਸ਼ਨ ਵੀ ਮਿਲ ਚੁੱਕੀ ਆ। ਆਰ ਮੋਰ ਲਾਈਕਲੀ ਟੂ ਹੰਟ ਨੇਟਿਵ ਐਨੀਮਲਸ ਵੈਨ ਦੇਰ ਆਰ ਫਿਊਅਰ। ਉਹਨਾਂ ਨੇ ਆਖਿਆ ਸੀ ਨਾ ਜਦੋਂ ਮਾੜਾ ਸੀਜ਼ਨ ਹੁੰਦਾ ਸੀਗਾ, ਯਾਨੀ ਕਿ ਇੱਕ ਤਾਂ ਚੰਗੇ ਵਾਰੀ ਹੁੰਦਾ ਸੀ ਜਦੋਂ ਰੈਬਿਟਸ ਜ਼ਿਆਦਾ ਹੁੰਦੇ ਸੀ, ਉਹਦੇ ਨਾਲ ਜਿਹੜਾ ਪ੍ਰੇ ਮਿਲਦਾ ਸੀਗਾ ਦੂਸਰੇ 2 ਐਨੀਮਲਸ ਨੂੰ ਐਂਡ ਉਹਨਾਂ ਦੀ ਪਾਪੂਲੇਸ਼ਨ ਵੀ ਅਬੰਡੈਂਸ 'ਚ ਹੋ ਜਾਂਦੀ ਸੀ। ਪਰ ਜਦੋਂ ਉਹ ਕਹਿੰਦੇ ਸੀ ਵੀ ਮਾੜਾ ਸੀਜ਼ਨ ਹੁੰਦਾ, ਰੈਬਿਟਸ ਘੱਟ ਹੁੰਦੇ ਆ ਅਤੇ ਉਹਦੇ ਵਿੱਚ ਫੌਕਸਿਸ ਅਤੇ ਕੈਟਸ ਨੂੰ ਪ੍ਰੇ ਹੋਣੀ ਮਿਲਦੀ ਨਹੀਂ ਐਂਡ ਉਹਨਾਂ ਕੋਲ ਕਿਹੜੀ ਆਪਸ਼ਨ ਰਹਿ ਜਾਂਦੀ ਆ? ਨੇਟਿਵ ਐਨੀਮਲਸ ਦੀ ਪੈ ਰਹਿ ਜਾਂਦੀ ਆ। ਸੋ ਕਿਹਨਾਂ ਕਰਕੇ ਸੀ? ਰੈਬਿਟ ਕਰਕੇ ਸੀ। ਕਿਉਂਕਿ ਜਦੋਂ ਤੁਸੀਂ ਇੰਟਰਸਟ ਨਾਲ ਰੀਡਿੰਗ ਨੂੰ ਕਰੋਗੇ ਨਾ ਤੁਹਾਡੇ ਦਿਮਾਗ ਵਿੱਚ ਰਹਿਣ ਲੱਗ ਜਾਣਗੀਆਂ ਗੱਲਾਂ। ਅਤੇ ਜੇਕਰ ਆਪਾਂ ਚੈੱਕ ਵੀ ਕਰ ਲੈਂਦੇ ਹਾਂ ਲਾਸਟ ਦੇ ਵਿੱਚ ਸੀਗਾ ਸੀ ਇਹਦੇ ਵਿੱਚ ਦ ਡਿਵੈਲਿੰਗ ਬਟ ਸਟਿਲ ਲਾਰਜ ਫੌਕਸਿਸ ਐਂਡ ਕੈਟ ਪਾਪੂਲੇਸ਼ਨ ਆਰ ਲੈਫਟ ਵਿਦ ਲਿਟਲ ਟੂ ਈਟ ਬਿਸਾਈਡ। ਵੀ ਉਹਨਾਂ ਕੋਲ ਬਹੁਤ ਘੱਟ ਚੀਜ਼ਾਂ ਰਹਿ ਜਾਂਦੀਆਂ ਖਾਣ ਲਈ ਬਿਸਾਈਡ ਨੇਟਿਵ ਐਨੀਮਲਸ। ਸੋ ਇਹ ਉਹਨਾਂ ਨੇ ਆਪਸ਼ਨ ਦੱਸਿਆ ਹੋਇਆ। ਰੈਬਿਟ ਜਿਹੜਾ ਹੈਗਾ ਇਹਦੇ ਵਿੱਚ ਮੇਨ ਸੀ ਉਹਨਾਂ ਦੀ ਪ੍ਰੇਸ। ਉੱਪਰੋਂ ਸ਼ੁਰੂ ਕਰੀਏ ਜਦੋਂ ਕੌਮੇ ਤੋਂ ਰੈਬਿਟ ਨੰਬਰਸ ਆਰ ਸਿਗਨੀਫਿਕੈਂਟਲੀ ਰਿਡਿਊਸ। ਸੋ ਰੈਬਿਟ ਦਾ ਆਂਸਰ ਆ। Australian mammals reproduce at a slow rate as a natural way of avoiding dash। ਇਹਦੀ ਕੋਈ ਗੱਲ ਨਹੀਂ ਹੋਈ। ਸੋ ਇਹਦਾ ਆਂਸਰ ਹੋ ਨਹੀਂ ਸਕਦਾ ਕੋਈ ਵੀ ਇਹਦੇ ਵਿੱਚ। ਨੈਕਸਟ ਪੈਰਾਗ੍ਰਾਫ ਜਿਹੜਾ ਹੈਗਾ ਗਾ ਡੀ। ਸੋ ਡੀ ਪੈਰਾਗ੍ਰਾਫ ਨੂੰ ਆਪਾਂ ਰੀਡ ਕਰਦੇ ਹਾਂ। ਆਸਟ੍ਰੇਲੀਅਨ ਮੈਮਲਸ ਜਨਰਲੀ ਰਿਪਰੋਡਿਊਸ ਮਚ ਮੋਰ ਸਲੋਲੀ ਦੈਨ ਰੈਬਿਟਸ। ਉਹਦੇ ਵੀ ਜਿਹੜੇ ਆਸਟ੍ਰੇਲੀਅਨ ਮੈਮਲਸ ਆ ਉਹ ਬਹੁਤ ਘੱਟ ਸਪੀਡ ਦੇ ਵਿੱਚ ਰਿਪਰੋਡਕਸ਼ਨ ਕਰਦੇ ਆ ਐਜ਼ ਕੰਪੇਅਰ ਟੂ ਰੈਬਿਟਸ। cats and foxes and adaptation to prevent overpopulation is in the arid environment where food can be scarce and unreliable and population declines because they can't grow fast enough to replace animals killed by the predator। ਸੋ ਆਉਂਦੇ ਵੀ ਆਸਟ੍ਰੇਲੀਅਨ ਜਿਹੜੇ ਮੈਮਲ ਆ ਉਹ ਘੱਟ ਰਿਪਰੋਡਕਸ਼ਨ ਕਰਦੇ ਹੈਗੇ ਐਜ਼ ਕੰਪੇਅਰ ਟੂ ਰੈਬਿਟਸ, ਕੈਟਸ ਅਤੇ ਫੌਕਸਿਸ ਤੋਂ। ਐਂਡ ਉਹਦਾ ਕਾਰਨ ਇਹ ਆ ਵੀ ਉਹ ਓਵਰ ਪਾਪੂਲੇਸ਼ਨ ਨੂੰ ਓਵਰ ਪਾਪੂਲੇਸ਼ਨ ਨਹੀਂ ਹੋਣ ਦਿੰਦੇ ਗੇ, ਪ੍ਰੀਵੈਂਟ ਕਰਦੇ ਆ, ਉਹਨੂੰ ਰੋਕਦੇ ਆ
ਕਿਉਂਕਿ ਜਿਹੜਾ ਉੱਥੇ ਇਨਵਾਇਰਮੈਂਟ ਆ ਉਹ ਐਰਿਡ ਆ, ਐਂਡ ਉੱਥੇ ਫੂਡ ਦੀ ਵੀ ਸਕੇਅਰਸਿਟੀ ਆ, ਵੀ ਉਹ ਮਿਲਦਾ ਨਹੀਂ ਗਾ, ਕਦੇ ਮਿਲ ਜਾਂਦਾ ਕਦੇ ਨਹੀਂ ਮਿਲਦਾ। ਸੋ ਉਹਨਾਂ ਨੇ ਸਰਵਾਈਵ ਵੀ ਕਰਨਾ, ਜੇ ਉਹ ਓਵਰ ਪਾਪੂਲੇਸ਼ਨ ਹੋ ਜਾਊਗੀ ਤੇ ਉਹਨਾਂ ਕੋਲ ਫੂਡ ਵੀ ਜ਼ਿਆਦਾ ਚਾਹੀਦਾ ਗਾ, ਜਿੰਨੇ ਜ਼ਿਆਦਾ ਜਾਣੇ ਆ ਓਨਾ ਹੀ ਜ਼ਿਆਦਾ ਫੂਡ ਚਾਹੀਦਾ। ਸੋ ਐਗਜ਼ੈਕਟਲੀ ਸੇਮ ਸਿਚੁਏਸ਼ਨ ਉਹਨਾਂ ਕੋਲੇ ਆ। ਸੋ ਇਸੇ ਕਰਕੇ ਉਹ ਓਨੇ ਕੀ ਰਹਿੰਦੇ ਆ ਜਿੰਨਾ ਕੁ ਉਹਨਾਂ ਨੂੰ ਫੂਡ ਅਵੇਲੇਬਿਲਿਟੀ ਈਜ਼ੀਲੀ ਹੋ ਸਕੇ। ਜੌਨਸਨ ਵੇਖੋ ਹੁਣ ਇੱਥੇ ਮੈਂਸ਼ਨ ਹੋ ਚੁੱਕਿਆ ਹੈਗਾ। ਸੇਸ ਡਿੰਗੋਜ਼ ਆਰ ਦਾ ਸੋਲਿਊਸ਼ਨ ਟੂ ਦਿਸ ਪ੍ਰੋਬਲਮ। ਉਹ ਆਂਦੇ ਵੀ ਜਿਹੜੇ ਡਿੰਗੋਸ ਆ, ਜੌਨਸਨ ਕਹਿੰਦਾ ਵੀ ਜਿਹੜਾ ਡਿੰਗੋਸ ਆ ਉਹ ਸੋਲਿਊਸ਼ਨ ਹੈ ਇਸ ਪ੍ਰੋਬਲਮ ਦਾ, ਬਿਕੋਜ਼ ਕਿਉਂਕਿ ਦੇ ਕੀਪ ਕੈਟਸ ਐਂਡ ਫੌਕਸ ਪਾਪੂਲੇਸ਼ਨ ਅੰਡਰ ਕੰਟਰੋਲ, ਕਿਉਂਕਿ ਉਹ ਕੈਟਸ ਤੇ ਫੌਕਸ ਦੀ ਪਾਪੂਲੇਸ਼ਨ ਨੂੰ ਕੰਟਰੋਲ ਵਿੱਚ ਰੱਖਦਾ ਗਾ। ਬਿਸਾਈਡ ਰੈਗੂਲਰਲੀ ਈਟਿੰਗ ਦਾ ਸਮੋਲਰ ਪ੍ਰੀਡੇਟਰਸ, ਵੀ ਇਸ ਦੇ ਕਿਸੇ ਰੈਗੂਲਰਲੀ ਈਟਿੰਗ ਦਾ ਸਮੋਲਰ ਵੀ ਛੋਟੇ ਪ੍ਰੀਡੇਟਰਸ ਨੂੰ ਖਾਣ ਦੇ ਬਜਾਏ ਡਿੰਗੋਸ ਵਿਲ ਕਿਲ ਦੈਮ ਸਿੰਪਲੀ ਟੂ ਲੈਸਨ ਕੰਪੀਟੀਸ਼ਨ। ਉਹ ਉਹਨਾਂ ਨੂੰ ਤਾਂ ਮਾਰੂਗਾ ਕਿਉਂਕਿ ਉਹਨਾਂ ਦਾ ਕੰਪੀਟੀਸ਼ਨ ਆ। ਕਿਉਂਕਿ ਵੇਖੋ ਡਿੰਗੋਸ ਵੀ ਰੈਬਿਟ ਖਾ ਸਕਦੇ ਆ ਤੇ ਜਿਹੜੇ ਦੂਸਰੇ ਦੋਵੇਂ ਐਨੀਮਲਸ ਉਹ ਵੀ ਖਾ ਸਕਦੇ ਆ। ਸੋ ਉਹਨਾਂ ਦੋਵਾਂ ਦਾ ਕੰਪੀਟੀਸ਼ਨ ਹੋ ਗਿਆ। ਸੋ ਡਿੰਗੋਸ ਉਹਨਾਂ ਦੋਵਾਂ ਚੀਜ਼ਾਂ ਨੂੰ ਤਾਂ ਮਾਰਦੇ ਆ ਵੀ ਉਹਨਾਂ ਦਾ ਕੰਪੀਟੀਸ਼ਨ ਘੱਟ ਰਵੇ। Dingo packs live in large stable territories and generally have only one fertile, which limits their rate of increase. In the 4,000 years the dingoes have been Australia. The dingoes have been Australia. They have contributed to few, if any, extinction, ਜੌਨਸਨ ਸੇ। ਉਹ ਆਂਦਾ ਵੀ ਜਿਹੜੇ ਡਿੰਗੋਸ ਆ ਉਹ ਕਿਵੇਂ ਰਹਿੰਦੇ ਆ, ਇਹਦੇ ਵਿੱਚ ਇਹ ਦੱਸਿਆ ਹੋਇਆ ਇਸ ਪੈਰਾਗ੍ਰਾਫ ਦੇ ਵਿੱਚ ਵੀ ਡਿੰਗੋਸ ਪੈਕ ਲਾਈਵ ਇਨ ਲਾਰਜ ਸਟੇਬਲ ਟੈਰੀਟਰੀਜ਼। ਉਹ ਟੈਰੀਟਰੀਜ਼ ਦੇ ਵਿੱਚ ਰਹਿੰਦੇ ਆ ਐਂਡ ਜਨਰਲੀ ਹੈਵ ਵਨ ਫਰਟਾਈਲ, ਉਹਨਾਂ ਕੋਲ ਇੱਕ ਫਰਟਾਈਲ ਹੁੰਦਾ ਗਾ, ਜਿਹੜੇ ਕਰਕੇ ਉਹ ਰੇਟ ਆਫ ਇੰਕਰੀਜ਼ ਨੂੰ ਲਿਮਿਟ ਕਰਦੇ ਆ। ਇਨ ਦਾ 4,000 ਈਅਰਸ ਤਾਈਂ ਉਹਨਾਂ ਦੀ ਜਿਹੜੀ ਹੈਗੀ ਆ ਐਕਸਟਿੰਕਸ਼ਨ ਨਹੀਂ ਹੋਏਗੀ। ਸੋ ਇਸ ਦੇ ਵਿੱਚ ਪੈਰਾਗ੍ਰਾਫ ਦੇ ਵਿੱਚ ਵੇਖੋ ਦੋ ਸੈਂਟਰਲ ਆਈਡੀਆ ਸੀਗੇ। ਜਿਹੜਾ ਪਹਿਲਾ ਪੈਰਾਗ੍ਰਾਫ ਸੀ ਉਹਦੇ ਵਿੱਚ ਤਾਂ ਉਹਨਾਂ ਨੇ ਦੱਸਿਆ ਵੀ ਡਿੰਗੋਸ ਜਿਹੜੇ ਉਹ ਕਿਉਂ ਆਪਦੇ ਜਿਹੜੇ ਦੁਸ਼ਮਣ ਉਹਨੂੰ ਕਾਹਤੋਂ ਮਾਰਦੇ ਆ, ਦੂਸਰੇ ਵਿੱਚ ਦੱਸਿਆ ਵੀ ਉਹ ਕਿਵੇਂ ਰਹਿੰਦੇ ਆ। ਸੋ ਪਹਿਲੇ ਤੇ ਸ਼ੁਰੂ ਕਰਦੇ ਹਾਂ ਆ ਡਿਸਕ੍ਰਿਪਸ਼ਨ ਆਫ ਬੈਰੀਅਰ ਦੀ ਤਾਂ ਕੋਈ ਗੱਲ ਨਹੀਂ ਹੋਈ, ਸੋ ਇਹ ਹੋ ਹੀ ਨਹੀਂ ਸਕਦਾ। ਹਾਊ ਡਿੰਗੋਜ਼ ਇੰਸ਼ੋਰ ਦੈਟ ਰਾਈਵਲ। ਹੈਲੋ ਮੁਹੰਮਦ, ਹਾਊ ਆਰ ਯੂ? How dingoes ensure that rival species. Thanks, bro. How dingoes ensure that rival species do not dominate. ਸੋ ਆਂਦੇ ਵੀ ਡਿੰਗੋਸ ਕਿਵੇਂ ਇੰਸ਼ੋਰ ਕਰਦੇ ਆ ਵੀ ਜਿਹੜੇ ਉਹਨਾਂ ਦੇ ਦੁਸ਼ਮਣ ਆ ਉਹ ਡੋਮੀਨੇਟ ਨਾ ਕਰਨ। ਸੋ ਇਹਦਾ ਆਨਸਰ ਉਹਨਾਂ ਨੇ ਦਿੱਤਾ ਹੋਇਆ ਸੀ ਪੈਰਾਗ੍ਰਾਫ ਦੇ ਵਿੱਚ, ਦੈਟ ਦੇ ਕਿਲ ਦੇਅਰ ਕੰਪੀਟੀਸ਼ਨ। ਸੋ ਆਈ ਵਿਲ ਸ਼ੋ ਯੂ ਆਲਸੋ। ਸੀ ਐਗਜ਼ੈਕਟਲੀ ਇਨ ਦਾ ਡੀ ਪੈਰਾਗ੍ਰਾਫ ਦੇ ਜਿਹੜਾ ਫਸਟ ਪੈਰਾਗ੍ਰਾਫ ਉਹਦੇ ਲਾਸਟ ਦੇ ਵਿੱਚ ਲਿਖਿਆ ਬਿਸਾਈਡ ਰੈਗੂਲਰ ਈਟਿੰਗ ਦੇ ਸਮੋਲਰ ਪ੍ਰੀਡੇਟਰ, ਵੀ ਛੋਟੇ ਪ੍ਰੀਡੇਟਰਸ ਦੇ ਖਾਣ ਦੇ ਬਜਾਏ ਡਿੰਗੋਜ਼ ਵਿਲ ਕਿਲ ਦੈਮ ਸਿੰਪਲੀ ਟੂ ਲੈਸਨ ਕੰਪੀਟੀਸ਼ਨ। ਸੋ ਦੈਮ ਇੱਥੇ ਹੈਗਾ ਗਾ ਕੈਟਸ ਐਂਡ ਫੌਕਸਿਸ ਨੂੰ ਰੈਫਰ ਕਰ ਰਿਹਾ। ਸੋ ਇੱਕ ਲਾਈਨ ਦੇ ਉੱਤੋਂ ਹੀ ਆਪਾਂ ਨੂੰ ਇਹਦਾ ਆਨਸਰ ਮਿਲ ਰਿਹਾ। ਸੋ ਸੈਕਿੰਡ ਦਾ ਆਨਸਰ ਹੈਗਾ ਗਾ ਡੀ। ਉਸ ਤੋਂ ਅਗਲੇ ਕੁਐਸਚਨ ਵੱਲ ਮੂਵ ਆਨ ਹੁੰਦੇ ਆ। ਰੈਫਰੈਂਸ ਟੂ ਵਾਈਡ ਸਪਰੈਡ ਨੋਨ ਨੇਟਿਵ ਸਪੀਸੀਜ਼, ਇਹਦੀ ਤਾਂ ਹੋ ਗਿਆ ਗਾ, ਸੋ ਇਹ ਹੋ ਹੀ ਨਹੀਂ ਸਕਦਾ ਇਹਦਾ। ਅ ਮੈਂਸ਼ਨ ਆਫ ਡਿੰਗੋ ਰਾਈਵਲ, ਇਹ ਵੀ ਹੋ ਚੁੱਕਿਆ ਗਾ। ਫਿਫਥ ਹੈਗਾ ਰਿਸਰਚ ਵਿਚ ਹੈਜ਼, ਸੋ ਇਸ ਵਿੱਚ ਕੋਈ ਰਿਸਰਚ ਨਹੀਂ ਹੋਈ, ਇਹਦਾ ਆਨਸਰ ਹੋ ਨਹੀਂ ਸਕਦਾ ਗਾ। ਸਿਕਸਥ ਹੈਗਾ ਡਿਸਕ੍ਰਿਪਸ਼ਨ ਆਫ ਮੈਥਡ ਯੂਜ਼ ਟੂ ਕਿਲ ਡਿੰਗੋਸ, ਨੋ। The way that the structure of dingo groups affects how quickly their numbers grow. ਸੋ ਵੇਖੋ ਆਪਾਂ ਨੂੰ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਨਾ ਦੂਸਰੇ ਪੈਰਾਗ੍ਰਾਫ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਸੀ ਵੀ ਡਿੰਗੋਸ ਜਿਹੜੇ ਛੋਟੀ ਟੈਰੀਟਰੀਜ਼ ਵਿੱਚ ਰਹਿੰਦੇ ਆ ਉਹਦੇ ਵਿੱਚ ਇੱਕ ਹੀ ਫਰਟਾਈਲ ਹੁੰਦਾ ਗਾ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਪਾਪੂਲੇਸ਼ਨ ਆ ਉਹ ਲਿਮਿਟਸ ਰਹਿੰਦੀ ਆ। ਸੋ ਮੈਂ ਤੁਹਾਨੂੰ ਸ਼ੋਅ ਵੀ ਕਰ So exactly in the second part of D paragraph, they have mentioned that
Packs live in large stable territories. Large stable territories ਵਿੱਚ ਰਹਿੰਦੇ ਆ generally have only one fertile, ਇੱਕ ਹੀ fertile ਹੁੰਦਾ ਉਹਦੇ ਵਿੱਚੋਂ, ਜਿਹਦੇ ਕਰਕੇ ਉਹਨਾਂ ਦਾ rate of increase ਜਿਹੜਾ ਹੈਗਾ ਗਾ ਉਹ ਲਿਮਿਟ ਦੇ ਵਿੱਚ ਰਹਿੰਦਾ ਗਾ। ਸੋ ਇਹੀ ਆਪਾਂ ਨੂੰ ਇੱਥੇ ਕੁਐਸਚਨ ਦੀ ਡਿਮਾਂਡ ਸੀ। ਸੋ ਆਪਣੀ ਡਿਮਾਂਡ ਮੀਟ ਹੋ ਰਹੀ ਆ। ਸੋ 7th ਦਾ ਆਨਸਰ ਵੀ ਡੀ ਹੈਗਾ ਗਾ। ਸੋ ਆਪਾਂ ਦ ਪ੍ਰੈਜ਼ੈਂਸ ਆਫ ਡਿੰਗੋਸ, ਇਹਦੇ ਵਿੱਚ ਵੀ ਮੈਂਸ਼ਨ ਹੋਇਆ ਸੀਗਾ ਇੱਕ ਬੰਦੇ ਦਾ, ਜੌਨਸਨ ਸੀਗਾ। ਲੈਟਸ dingoes have had little impact on hello Gurinder Singh, hello, how's your preparation going on? Dingoes have had little impact on dying out of animal species in Australia. So ਇਹਦੀ ਗੱਲ ਇੱਥੇ bro, I have uploaded most of the new cue cards that have been added in Makkad in September to December. All cue cards are covered. If you want for rest of the cue card, then I will work on that. And for May to August, that is also available. You can check that out in the playlist in the channel. So let's check out for the 13th answer. Australian animals reproduce at a slow rate as a natural way of avoiding. So ਇਹਦਾ ਆਨਸਰ ਆਪਾਂ ਨੂੰ ਸ਼ੁਰੂ ਵਿੱਚ ਦੱਸਿਆ ਹੋਇਆ ਸੀਗਾ ਵੀ ਉਹ ਓਵਰ ਪਾਪੂਲੇਸ਼ਨ ਨੂੰ ਰੋਕਣ ਵਾਸਤੇ ਕਰਦੇ ਆ। ਸੋ ਲੈਟਸ ਆਈ ਵਿਲ ਸ਼ੋ ਯੂ ਦੈਟ ਐਜ਼ ਵੈਲ। ਆਸਟ੍ਰੇਲੀਅਨ ਮੈਮਲ ਯਾਨੀ ਕਿ ਆਸਟ੍ਰੇਲੀਅਨ ਜਿਹੜੇ ਨੇਟਿਵਸ ਨੇ ਉਹ ਜਨਰਲੀ ਰਿਪਰੋਡਿਊਸ ਮਚ ਮੋਰ ਸਲੋ ਰਿਪਰੋਡਿਊਸ਼ਨ ਕਰਦੇ ਨੇ, ਕਿਉਂਕਿ ਪ੍ਰੀਵੈਂਟ ਯਾਨੀ ਕਿ ਘਟਾਉਣਾ ਜਾਂ ਰੋਕਣਾ ਓਵਰ ਪਾਪੂਲੇਸ਼ਨ। ਸੋ ਐਗਜ਼ੈਕਟਲੀ ਸਿੰਪਲ ਆਪਾਂ ਨੂੰ ਵਰਡਿੰਗ ਦੇ ਵਿੱਚ ਪਹਿਲੀ ਲਾਈਨ ਦੇ ਵਿੱਚ ਹੀ ਆਨਸਰ ਦਿੱਤਾ ਹੋਇਆ ਹੈਗਾ। ਸੋ ਇਹਦਾ ਆਨਸਰ ਹੋ ਨਹੀਂ ਸਕਦਾ। ਸੋ ਜੌਨਸਨ ਦਾ ਮੈਂਸ਼ਨ ਇੱਥੇ ਕੀਤਾ ਸੀ। ਜੌਨਸਨ ਸੇਜ਼ dingoes are the solution to this। ਕਿਹੜੀ ਚੀਜ਼ ਦਾ ਸੋਲਿਊਸ਼ਨ ਹੈ? ਸੋ ਇਸ ਤੋਂ ਪਿਛਲੀ ਲਾਈਨ ਦੇ ਵਿੱਚੋਂ ਆਪਾਂ ਸਟਾਰਟ ਕਰਦੇ ਹਾਂ। where food can be scarce, population decline because they can't grow fast enough to replace animals killed by the predators. Johnson says dingoes are the solution to this problem because they keep cats and fox population under control। ਵੀ ਉਹ ਉਹਨਾਂ ਦੀ cats ਤੇ ਉਹਨਾਂ ਦੀ population ਨੂੰ control ਦੇ ਵਿੱਚ ਰੱਖਦਾ ਗਾ। besides regularly eating the small predators, small predators ਨੂੰ ਖਾਣ ਦੀ ਬਜਾਏ ਉਹ ਉਹਨਾਂ ਨੂੰ ਖਾਂਦਾ ਗਾ ਤੇ ਉਹਨਾਂ ਦੀ population ਨੂੰ control ਵਿੱਚ ਕਰਦਾ। ਸੋ ਇਹ ਉਹਦਾ ਕਹਿਣਾ ਸੀ ਜੌਨਸਨ ਦਾ। ਚਲੋ ਆਪਾਂ ਚੈੱਕ ਕਰਦੇ ਹਾਂ। dingo tends to hunt native animals rather than hunting non-native। ਇਹਦੀ ਗੱਲ ਨਹੀਂ ਹੋਏਗੀ। ਸੋ ਉਸ ਤੋਂ ਬਾਅਦ ਅਗਲੇ ਕੁਐਸਚਨ ਦੀ ਗੱਲ ਕਰਦੇ ਹਾਂ। the presence of dingoes put the income of some people at risk। no, ਇਹ ਹੋ ਚੁੱਕਿਆ ਹੈਗਾ। 10th ਦਾ ਹੈਗਾ ਗਾ dingoes have little impact on dying out of animal species in Australia। ਸੋ ਵੇਖੋ ਉਹਨੇ ਇਹਦੇ ਵਿੱਚ ਦੱਸਿਆ ਤਾਂ ਹੋਇਆ ਵੀ ਕਿਵੇਂ ਉਹ ਉਹਨਾਂ ਨੂੰ ਬਚਾਉਂਦਾ ਗਾ ਇਨਡਾਇਰੈਕਟਲੀ, ਪਰ ਐਗਜ਼ੈਕਟ ਮੈਂਸ਼ਨ ਨਹੀਂ ਹੈਗਾ। ਸੋ ਆਪਾਂ ਇਹਨੂੰ ਵੇਟ ਕਰਦੇ ਹਾਂ। ਅਦਰਵਾਈਜ਼ ਇਹਦਾ ਆਨਸਰ 10th ਦਾ ਹੋਵੇਗਾ ਕ੍ਰਿਸ ਜੌਨਸਨ, ਪਰ ਐਗਜ਼ੈਕਟਲੀ ਨਹੀਂ ਇਹਨੂੰ ਦੱਸਿਆ ਹੋਇਆ। ਆਪਾਂ ਅਗਲੇ ਪੈਰਾਗ੍ਰਾਫ ਦੇ ਵਿੱਚ ਚੈੱਕ ਕਰਾਂਗੇ ਐਂਡ ਦੈਨ ਮਾਰਕ ਕਰਾਂਗੇ।
ਸੋ 13ਵੇਂ ਦਾ ਵੀ ਆਪਾਂ ਆਨਸਰ ਮਾਰਕ ਕਰ ਦਿੱਤਾ ਸੀਗਾ ਓਵਰ ਪੋਪੂਲੇਸ਼ਨ। ਸੋ ਆਪਾਂ ਅਗਲੇ ਪੈਰਾਗ੍ਰਾਫ ਵੱਲ ਮੂਵ ਆਨ ਹੁੰਦੇ ਹੈਗਾ, ਜਿਹੜਾ ਹੈਗਾ ਈ ਪੈਰਾਗ੍ਰਾਫ। ਰੀਚਿੰਗ ਆਊਟ ਫਰੋਮ ਆ ਡਿਜ਼ੋਲੇਟ ਸਪੌਟ ਵੇਅਰ 3 ਸਟੇਟਸ ਮੀਟ, ਵੀ ਜਿੱਥੇ 3 ਸਟੇਟਸ ਮੀਟ ਕਰਦੀਆਂ ਨੇ। For 2,500 kilometers in either direction, in the world's longest fence 2 meters high and stretching from coast in Queensland to, ਉਹਨਾਂ ਨੇ ਇੱਕ ਦੱਸਿਆ ਹੋਇਆਗਾ ਫੈਂਸ ਦੇ ਬਾਰੇ। Hint is there to keep dingoes away of southeast. The fence separates the main type of livestock found in Australia to the northwest of the fence, cattle. In fact, Australia is the land dominated by these animals. 25 million cattle, 100 million sheep and just over 20 million people. So ਇਹਦੇ ਵਿੱਚ ਉਹਨਾਂ ਨੇ ਇੱਕ ਫੈਂਸ ਟਾਈਪ ਦੇ ਲਾਈਵ ਸਟਾਕ ਐਂਡ ਕਿੰਨੇ ਕੁ ਪੀਪਲ ਆ ਉਹਨਾਂ ਦਾ ਨੰਬਰ ਦੱਸਿਆ ਹੋਇਆ ਹੈਗਾ। ਉਹਨਾਂ ਨੇ ਇਸ ਪੈਰਾਗ੍ਰਾਫ ਦੇ ਵਿੱਚ ਇਹ ਵੀ ਦੱਸਿਆ ਵੀ ਕਿਸ ਕਿਸ ਜਗ੍ਹਾ ਦੇ ਵਿੱਚੋਂ ਉਹ ਫੈਂਸ ਲੰਘਦੀ ਪਈ ਆ। ਸੋ ਆਪਾਂ ਚੈੱਕ ਕਰ ਲੈਂਦੇ ਹਾਂ। ਡਿਸਕ੍ਰਿਪਸ਼ਨ ਆਫ ਬੈਰੀਅਰ ਡਿਜ਼ਾਈਨ ਟੂ ਸਟਾਪ ਡਿੰਗੋਸ ਵਿਚ ਆਲਸੋ ਡਿਵਾਈਡ 2 ਕਾਈਂਡਸ ਆਫ ਨਾਨ ਨੇਟਿਵ ਸਪੀਸੀਜ਼। ਸੋ ਇਹਦੇ ਵਿੱਚ ਉਹਨਾਂ ਨਾਨ ਨੇਟਿਵ ਨਹੀਂ, ਜਿਹੜੇ ਨੇਟਿਵ ਆ ਉਹਨਾਂ ਦੇ ਵਿੱਚ ਤੇ ਡਿੰਗੋਸ ਦੇ ਵਿੱਚ ਜਿਹੜਾ ਹੈਗਾ ਬੈਰੀਅਰ ਉਹਦੇ ਬਾਰੇ ਦੱਸਿਆ ਹੋਇਆ ਹੈਗਾ। ਸੋ ਇਹਦਾ ਆਨਸਰ ਨਹੀਂ ਹੋ ਸਕਦਾ। ਨੰਬਰ 2 ਹਾਊ ਡਿੰਗੋਸ ਇੰਸ਼ੋਰ ਦਾ ਰਾਈਵਲ ਸਪੀਸੀਜ਼, ਇਹ ਤਾਂ ਹੋ ਚੁੱਕਿਆ ਹੈਗਾ। ਨੰਬਰ 3 a reference to widespread non-native species that other animals feed on, ਇਹ ਵੀ ਹੋ ਚੁੱਕਿਆ। a mention of dingoes arrival in Australia, ਇਹ ਵੀ ਹੋ ਚੁੱਕਿਆ ਹੈਗਾ। ਨੰਬਰ 5 research which has proven, ਇਹਦੇ ਵਿੱਚ ਕੋਈ ਰਿਸਰਚ ਤਾਂ ਦੱਸੀ ਨਹੀਂ ਹੋਈ। a description of method used to kill dingoes, ਇਹ ਵੀ ਹੋ ਚੁੱਕਿਆ। ਸੋ 7th ਵੀ ਹੋ ਚੁੱਕਿਆ। ਇਹਨਾਂ ਵਿੱਚੋਂ ਕੋਈ ਵੀ ਨਹੀਂ ਤੇ ਇਹਦੇ ਵਿੱਚ ਕਿਸੇ ਬੰਦੇ ਦਾ ਵੀ ਨਾਮ ਨਹੀਂ ਮੈਂਸ਼ਨ, ਸੋ ਇਹ ਵੀ ਨਹੀਂ ਹੋ ਸਕਦਾ। ਲੈਟਸ ਚੈੱਕ ਫਿਲਅਪਸ ਹੋ ਚੁੱਕੀਆਂ। ਸੋ ਇਸ ਪੈਰਾਗ੍ਰਾਫ ਦੇ ਵਿੱਚੋਂ ਕੋਈ ਵੀ ਆਨਸਰ ਨਹੀਂ ਆ। ਐਗਜ਼ੈਕਟਲੀ ਈ ਦੇ ਵਿੱਚੋਂ ਕੋਈ ਆਨਸਰ ਨਹੀਂ ਆ। ਸੋ ਐਫ ਵੱਲ ਮੂਵ ਆਨ ਹੁੰਦੇ ਆਪਾਂ। ਐਫ ਪੈਰਾਗ੍ਰਾਫ while there is no argument that dingoes will prey on sheep if given the chance, they don't hunt cattle once the calves are much past 2 or 3 weeks old. ਕਾਫਸ ਹੁੰਦੇ ਨੇ ਜਿਹੜੇ ਕੈਟਲਸ ਦੇ ਚਿਲਡਰਨ ਹੁੰਦੇ ਜਾਂ ਕਹਿ ਲਓ ਵੀ ਬੱਚੇ ਹੁੰਦੇ ਹੈਗੇ, ਉਹਨਾਂ ਨੂੰ ਕਾਫਸ ਆਉਂਦੇ ਆ। ਅਕੋਰਡਿੰਗ ਟੂ ਮੈਕ ਜਿਹੜਾ ਬੰਦਾ ਸੀਗਾ ਉਹਦੇ ਕਹਿਣ ਦੇ ਹਿਸਾਬ ਨਾਲ ਵੀ ਜਿਹੜੇ ਹੈਗੇ ਆ ਡਿੰਗੋਸ ਨੇ ਉਹ ਸ਼ੀਪਸ ਨੂੰ ਪ੍ਰੇ ਕਰਨਗੇ ਜੇ ਉਹਨਾਂ ਨੂੰ ਚਾਂਸ ਮਿਲੇ, ਪਰ ਉਹ ਕੈਟਲਸ ਨੂੰ ਹੰਟ ਨਹੀਂ ਕਰਦੇ ਡਾਇਰੈਕਟਲੀ। ਪਰ ਜੇ ਉਹਨਾਂ ਦੇ ਕਾਸ ਨੇ ਉਹਨਾਂ ਨੂੰ ਹੰਟ ਕਰਨਗੇ, ਪਰ ਜੇ ਉਹ ਵੀ 2 ਜਾਂ 3 ਵੀਕਸ ਓਲਡ ਹੋ ਚੁੱਕੇ ਨੇ ਦੈਨ ਦੇ ਵਿਲ ਅਵੋਇਡ ਦੈਮ। And a study in Queensland suggests that dingoes don't even prey heavily on the newborn calves. Their staple prey disappears due to dietary conditions like drought. This study, co-authored by Lee Alien of Robert Wickes Research Centre in Queensland, suggests that the aggressive baiting program used against dingoes may actually be counterproductive for graziers. When dingoes are removed from an area by baiting, the area recolonized by younger, more solitary dingoes. These animals aren't capable of going after the large prey like kangaroos, so they turn to calves. In their study, some of the highest rates of calf predation occurred in area that have been baited. So ਵੇਖੋ ਐਫ ਪੈਰਾਗ੍ਰਾਫ ਦੇ ਵਿੱਚ ਉਹਨਾਂ ਨੇ ਸ਼ੁਰੂ ਵਿੱਚ ਦੱਸਿਆ ਵੀ ਜਿਹੜੇ ਕਾਫਸ ਨੇ ਉਹ ਜਿਹੜੇ ਡਿੰਗੋਸ ਨੇ ਉਹ ਕਾਫਸ ਜਿਹੜੇ ਹੈਗੇ 3 ਤੋਂ 4 ਵੀਕਸ ਛੋਟੇ ਉਹਨਾਂ ਨੂੰ ਹੀ ਹੰਟ ਕਰਦੇ ਨੇ ਐਂਡ ਦੂਸਰਿਆਂ ਨੂੰ ਅਵੋਇਡ ਕਰਦੇ ਨੇ ਜਿੰਨਾ ਚਿਰ ਉਹਨਾਂ ਕੋਲ ਹੋਰ ਆਪਸ਼ਨਸ ਹੈਗੀਆਂ। ਜੇ ਉਹਨਾਂ ਕੋਲ ਹੋਰ ਆਪਸ਼ਨ ਨਹੀਂ ਹੈਗੀਆਂ ਜੋ ਕਿ ਡਰਾਟ ਦੇ ਕਰਕੇ ਹੋ ਸਕਦੀਆਂ ਨੇ, ਫਿਰ ਹੀ ਉਹ ਕਾਫਸ ਨੂੰ ਆਪਦਾ ਸ਼ਿਕਾਰ ਬਣਾਉਂਦੇ ਨੇ। ਸੋ ਦੂਸਰੀ ਸਟੱਡੀ ਜਿਹੜੀ ਲੀ ਏਲੀਅਨ ਨੇ ਕੀਤੀ ਸੀ ਉਹ ਕਹਿੰਦਾ ਵੀ ਲੀ ਏਲੀਅਨ ਕਹਿੰਦਾ ਵੀ ਜਿਹੜਾ ਹੈਗਾ ਵੀ ਜੇ ਆਪਾਂ ਬੇਟਿੰਗ ਓਵਰ ਕਰਾਂਗੇ ਨਾ ਵੀ ਯਾਨੀ ਕਿ ਉਹਨਾਂ ਨੂੰ ਜ਼ਹਿਰ ਵਾਲੇ ਮੀਟ ਦੇ ਟੁਕੜੇ ਸੁੱਟ ਕੇ ਮਾਰਾਂਗੇ ਦੈਨ ਉਹਨਾਂ ਦੀ ਜਿਹੜੀ ਅਗਲੀ ਜਨਰੇਸ਼ਨ ਹੋਊਗੀ
ਉਹ ਕੇਪੇਬਲ ਨਹੀਂ ਹੋਣੀ ਕਿ ਵੱਡੇ ਐਨੀਮਲਸ ਦਾ ਸ਼ਿਕਾਰ ਕਰਨ ਦੇ, ਸੋ ਉਹ ਉਹਨਾਂ ਨੂੰ ਛੋਟੇ ਐਨੀਮਲਸ ਨੂੰ ਹੀ ਖਾਊਗੀ ਜੋ ਕਿ ਕਾਵਸ ਨੇ। ਸੋ ਲੈਟਸ ਚੈੱਕ ਫੋਰ ਦੀ। ਸੋ ਪਹਿਲਾ ਵੀ ਆਪਣਾ ਹੋ ਚੁੱਕਿਆ ਹੈਗਾ। ਸੋ ਨੰਬਰ 2 ਹਾਊ ਡਿੰਗੋਸ ਇਨਸ਼ੋਰ ਰਾਈਵਲ ਸਪੀਸੀਜ਼ ਡੂ ਨਾਟ ਡੋਮੀਨੇਟ, ਇਹ ਵੀ ਹੋ ਚੁੱਕਿਆ। ਨੰਬਰ 3 a reference to widespread non-native species that other animal feed on, ਇਹ ਵੀ ਹੋ ਚੁੱਕਿਆ। a method of dingoes arrival in Australia, ਇਹ ਵੀ ਹੋ ਚੁੱਕਾ। ਨੰਬਰ 5 research has proved that dingoes have resorted to eating young livestock। ਸੋ ਵੇਖੋ ਰਿਸਰਚ ਹੋਈ ਆ ਇਹਦੇ ਵਿੱਚ, ਜਿਹੜੀ ਉਹ ਕੁਇਨਸਲੈਂਡ ਯੂਨੀਵਰਸਿਟੀ ਦੇ ਵੱਲੋਂ ਰਿਸਰਚ ਕੀਤੀ ਗਈ। ਉਹਨਾਂ ਨੇ ਕਿਹਾ ਵੀ ਜਿਹੜੇ ਡਿੰਗੋਸ ਹੈਗੇ ਆ ਉਹ ਈਟਿੰਗ ਯੰਗ ਲਾਈਵ ਸਟਾਕ ਨੂੰ ਅਵੋਇਡ ਕਰਦੇ ਹੈਗੇ। ਸੋ ਯੰਗ ਲਾਈਵ ਸਟਾਕ ਉਹੀ ਆ ਕਾਵਸ, ਜਿਹੜੇ ਕੈਟਲ ਦੇ ਕਾਵਸ ਨੇ 3 ਤੋਂ 4 ਮਹੀਨੇ ਤੋਂ ਛੋਟੇ। ਸੋ ਐਗਜ਼ੈਕਟਲੀ ਇਹਦੇ ਵਿੱਚ ਸੇਮ ਉਸੇ ਰਿਸਰਚ ਦੇ ਬਾਰੇ ਗੱਲ ਹੋ ਰਹੀ ਆ। ਸੋ ਇਹਦਾ ਆਨਸਰ ਹੈਗਾ ਗਾ F। ਐਂਡ ਉਸ ਤੋਂ ਅਗਲੇ ਦੋਵਾਂ ਦਾ ਵੀ ਆਨਸਰ ਹੋ ਚੁੱਕਿਆ। ਸੋ ਆਲ ਦਾ ਆਨਸਰਸ ਆਰ ਫਾਊਂਡ। So exactly 5 the answer F, and we are left over with the one question. Dingoes tend to hunt native animals rather than hunting the non-native predators। ਇਹ ਤਾਂ ਹੋ ਚੁੱਕਿਆ ਹੈਗਾ। ਐਂਡ dingoes have had little impact on dying out of animal species in Australia। Let's check out the next paragraphs। ਕਿਉਂਕਿ ਆਪਾਂ ਸਾਰਾ ਵੈਰੀਫਾਈ ਕਰ ਲਈਏ ਦੈਨ ਹੀ ਮਾਰਕ ਕਰਾਂਗੇ। Mark Clifford, general manager of a firm that manages over 2 lakh head of cattle, is not convinced by Ellen's assertion। Clifford says it's obvious if we drop or loosen control on dingoes, we are going to lose more calves। He doesn't believe that dingoes will go after kangaroos when calves are around, nor is he persuaded of dingoes' supposed ecological benefits, saying he is not convinced that they manage to catch cats that often believes they are more likely to catch small native animal instead। ਸੋ 8th ਦਾ ਆਨਸਰ ਹੈਗਾ ਗਾ D, ਐਂਡ 10th ਦਾ ਆਨਸਰ ਹੈਗਾ ਗਾ B। So all the answers are found. Thanks for watching the video guys, and if you need any help regarding IELTS, you can message us on our Telegram group or Instagram. We will try to get back to you soon. Thanks for watching. Hope you guys enjoyed the session. We will be coming back live tomorrow as well, so you join us on this channel. Subscribe for amazing content related to IELTS. Thanks for watching.